लो जी, सब पैसों की लीला है, माया है पैसा। एक मुद्दा एक रिपोर्ट आज दे प्रोग्राम दे विच। मैं गौतम कपिल एक बार फिर तो करदा जी तुहाडा स्वागत। और तुसी इस गाने तो अंदाजा लगा ही लिया होना जी कि गल अज करनी है पैसे दी मुद्रा दी। सो एक खबर अज दे दिन आस्ट्रेलियाई अखबारों के आस्ट्रेलियाई मीडिया आउटलैट्स के चल रही है कि कैन द बैंक जस्ट प्रिंट मोर मनी। सो इस दे नाल सोचिया कि यह एक मुद्दा क्यों ना तुहाडे तक सांझा किया जाए, क्यों ना तुहानू दस्या जाए कि पैसे का लेन देन असल दे विच किसे मुल्क दे अंदर किवें हुंदा है, किस तरह पैसे का जिहड़ा चलन है वह किसे मुल्क दे बाजार दे विच चलदा है। सो एक खबर जिहड़ी सीगी इस मुताबक यह कहा गया कि रिजर्व बैंक ऑफ आस्ट्रेलिया यानी कि जिहड़ा RBA है, जिहड़ा केंद्रीय बैंक है इत्थे दा आस्ट्रेलिया दा, उन्हें अपनी ऑफिशियल इंट्रस्ट रेट है जिहड़ी अधिकारक तौर दे उत्ते जिहड़ी व्याज दरां ने उस दे विच कटौती की है, एक बार नहीं दो बार नहीं तीसरी बार इस साल के अंदर अंदर। सो जदों इस साल की शुरुआत हुई सी तां इह इंट्रस्ट रेट सीगा जी 1.5%, तो हुण इह 0.75% आ गया। पिछले दो सालां दे विच कोई भी वाधा किया नहीं गया, उल्टा कटौतियां ही हो रही ने। हुंदा की है जी इहदे नाल इस दे सिटे वजों की हो रहा है कि मॉर्टगेज जिहड़ी रेट हैगी है वह अपने लोएसट लैवल पर चली जाती है। चंगा है जे तुसी व्याज लै रहे हो, जे कर्जा लै रहे हो, पर माड़ा है जे तुसी व्याज की उम्मीद कर रहे हो अपने बैंक डिपॉजिट्स तो अपन सेविंग्स तो, क्योंकि वह तो फिर सिफर के कोल चल जाना है ना, वह तो हौली हौली होर घटता जाना है। सो इंट्रस्ट रेट डिगने किसी मुल्क की आर्थिकता दे लई कोई बहुत वधिया संकेत नहीं होंगे। हालांकि सरकार यह बार बार आस्ट्रेलिया दे विच कह रही है कि जेकर इंट्रस्ट रेट दे विच कमी आती है तो फिर लोगों के एक्सपेंडिचर च वाधा आएगा, यानी कि उन्हां दी खरीद शक्ति वधेगी, खरीद शक्ति वधेगी तो वह वध तो वध पैसे का जिहड़ा फ्लो है मार्केट दे विच होएगा। पर की इदां हो रहा है, हालांकि आस्ट्रेलिया दे विच 29वें साल लगातार पिछले 29 सालों तो इकनोमिक एक्सपेंशन हो रहा है, पर GDP की रिपोर्ट दे विच कोई खास वधिया वाधा पिछले 10 सालों च नहीं देखने मिले। सो GDP यानी कि ग्रॉस डोमैसटिक प्रोडक्शन किसी मुल्क की जिहड़ी आर्थिकता का एक पैमाना हुंदा है, वो GDP तो नापिया जाता है, GDP तो मापिया जाता है। उहदे विच आस्ट्रेलिया के अंदर कोई खास फायदा होया दिखिया नहीं हैगा पिछले एक डेकेड के अंदर, पिछले एक दहाके के अंदर हो की रहा है। इस दे चलदिया हुण QE थ्यूरी बड़े साल पहला मैं 12वीं जमात दे विच अर्थशास्त्र की पढ़ाई करते हुए समझी सीगी जी, क्वांटिटिव ईजिंग कहिंदे हुंदे ने। हुंदा की है कि जिहड़े भी मुल्क का सेंट्रल बैंक हुंदा है, जिवें आस्ट्रेलिया का सेंट्रल बैंक हैगा RBA रिजर्व बैंक ऑफ आस्ट्रेलिया, जिहड़े कि नोट छापते हैं, करंसी छापते हैं। अगे चल के आपां इस मुद्दे के उत्ते थोड़ा जिहा विस्तार दे विच समझांगे कि बैंक किस तरह नोट छापते हैं। सो एक खबर का हवाला देना जरूरी सीगा जी एक मुढ बनन दे लई। तो ये जिहड़ा RBA हुंदा है ये गवर्नमेंट बोंड्स जां फिर प्राइवेट बोंड्स ये खरीद लैंदे ने ताकि होर नोट छापणगे ते ये बोंड्स खरीदे जाणगे। इहदे नाल की होएगा, बाजार दे विच नोटां दा फ्लो तुर पएगा। बैंक जिहड़े हुंदे ने वह सस्ती दरां दे उत्ते जिहड़ा पैसा वह देना शुरू कर दिंदे ने ताकि पैसा यानी कि नोट जिहड़े ने बाजार दे विच होर तुरन, होर फैलन, वध तों वध पैसा आवे। हुण सवाल यह उठता है कि की क्वांटिटिव ईजिंग किसी मुल्क की जो आर्थिकता डिग रही होंगी है, किसी मुल्क की आर्थिकता जो ढह रही होंगी है और वह अपने पैरों सिर नहीं टिक पा रहा हों मुल्क, जो आस्ट्रेलिया दे विच हालात दिख रहे ने आते सालों के, क्योंकि जिस हिसाब न इंट्रस्ट रेट डिग रहा है ना, ये लग रहा है कि हौली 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 0% ते ना चला जाए। पर इदा बहुत रेयर हों जी, वह अफ्रीकन कंट्रीज़ की मैं तुहानू उदाहरण दूंगा अगे चल के जिथे इस तरह के हालात देखे ने, आस्ट्रेलिया दे विच ये पॉसीबल नहीं लगता है, हो सकता कोई चमत्कार हो भी जाए। खैर QE की गल कर रहे थे कि यह तजर्बा कदे सफल होया है, कुछ एक्सटेंट तक यस यानी कि हाँ इहदा जवाब हैगा। यूरोप दे विच या अमेरिका दे विच उन्हां आर्थिकतावां ने, उन्हां बड़ियां आर्थिक शक्तियां ने इस तरह के तजर्बे किए सीगे। 2013 दे विच जिहड़ी अनएम्प्लॉयमेंट रेट है यूरोप दे अंदर वो बहुत ज़्यादा सीगी, 12% दे आसपास सीगी, पर जदों उन्होंने यह QE थ्यूरी अपनाई तो फिर उस तो बाद 7.5% तक आ गई सी, यानी कि बेरोज़गारां दी गिनती हौली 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 घटनी शुरू हो
ਹੋ ਗਈ, ਜਿਹਦੇ ਨਾਲ ਕਿ ਬਾਜ਼ਾਰ ਦੇ ਵਿੱਚ ਪੈਸੇ ਦਾ ਫਲੋ ਵਧਣਾ ਸ਼ੁਰੂ ਹੋ ਗਿਆ। ਅਮਰੀਕਾ ਨੇ ਵੀ ਇਹ ਦੇਖਿਆ, 2011 ਦੇ ਵਿੱਚ 9% ਅਨਇੰਪਲੋਇਮੈਂਟ ਰੇਟ ਸੀਗੀ, ਉਹ 2017 ਤੱਕ ਜਾਂਦੇ ਜਾਂਦੇ 4% ਹੋ ਗਈ। ਉਹ ਵੱਖਰੀ ਗੱਲ ਹੈ ਕਿ ਫਿਰ ਡੋਨਲਡ ਟਰੰਪ ਸਾਹਿਬ ਨੇ ਆਪਣੀਆਂ ਕੁਛ ਇਸ ਤਰ੍ਹਾਂ ਦੀਆਂ ਆਰਥਿਕ ਨੀਤੀਆਂ ਅਪਣਾਈਆਂ, ਜਿਵੇਂ ਟ੍ਰੇਡ ਵਾਰ ਚੱਲ ਪਈ ਚਾਈਨਾ ਦੇ ਨਾਲ, ਜਾਂ ਹੋਰ ਕੁਛ ਇਸ ਤਰ੍ਹਾਂ ਦੀਆਂ ਉਹਨਾਂ ਨੇ ਵਪਾਰ ਨੂੰ ਲੈ ਕੇ, ਵਣਜ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਨੀਤੀਆਂ ਅਪਣਾਈਆਂ, ਜਿਹਦੇ ਨਾਲ ਅਮਰੀਕਾ ਦੀ ਆਰਥਿਕਤਾ ਬਹੁਤ ਹੀ ਵਧੀਆ ਨਹੀਂ ਹੋਈ ਹੈਗੀ, ਠੀਕ ਠਾਕ ਹੋਈ ਹੈ, ਪਰ ਉਹਦੇ ਲਈ ਕਿਊਈ ਨੂੰ, ਕੁਆਂਟੀਟਿਵ ਈਜ਼ਿੰਗ ਨੂੰ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਚਲੋ ਖੈਰ, ਇਹ ਗੱਲ ਸੀਗੀ ਜੀ ਆਸਟ੍ਰੇਲੀਆ ਦੇ ਹਵਾਲੇ ਨਾਲ। ਹੁਣ ਮੈਂ ਤੁਹਾਨੂੰ ਦੱਸਦਾ ਹਾਂ ਕਰੰਸੀ ਬਾਰੇ, ਜਿਹੜਾ ਕਿ ਅਸਲੀ ਸਵਾਲ ਮੇਰੇ ਜ਼ਿਹਨ ਦੇ ਵਿੱਚ ਉੱਠਿਆ ਸੀਗਾ ਕਿ ਜੋ ਇਹ ਜਿਸ ਮੁੱਦੇ ਤੋਂ ਅਸੀਂ ਇਹ ਅੱਜ ਦਾ ਟੌਪਿਕ ਸ਼ੁਰੂ ਕੀਤਾ ਸੀ, ਇੱਕ ਮੁੱਦਾ ਇੱਕ ਰਿਪੋਰਟ, ਕਿ ਕੀ ਬੈਂਕ ਨੋਟ ਛਾਪ ਸਕਦੇ ਹੁੰਦੇ ਨੇ ਜਦੋਂ ਕਿ ਉਸ ਮੁਲਕ ਦੇ ਵਿੱਚ ਆਰਥਿਕਤਾ ਖਤਮ ਹੋ ਰਹੀ ਹੋਵੇ, ਡਿਗਰੀ ਹੋਵੇ, ਢਹਿਰੀ ਹੋਵੇ, ਮੁਦਰਾ ਕਰੰਸੀ। ਸੋ ਅਲੱਗ ਅਲੱਗ ਮੁਲਕਾਂ ਦੇ ਵਿੱਚ ਅਲੱਗ ਅਲੱਗ ਇਹਨੂੰ ਇਕਾਈਆਂ ਹੈਗੀਆਂ ਨੇ, ਇਹਦੀਆਂ ਪਰਿਭਾਸ਼ਾਵਾਂ ਹੈਗੀਆਂ ਨੇ। ਬ੍ਰਿਟੇਨ ਦੇ ਵਿੱਚ ਪੌਂਡ ਕਹਿ ਦਿੰਦੇ ਹਾਂ, ਅਮੈਰੀਕਾ 'ਚ, ਆਸਟ੍ਰੇਲੀਆ 'ਚ ਡੋਲਰ ਕਹਿ ਦਿੰਦੇ, ਯੂਰਪ 'ਚ ਯੂਰੋ ਕਹਿ ਦਿੰਦੇ ਨੇ, ਇੰਡੀਆ 'ਚ ਰੂਪੀਸ ਕਹਿ ਦਿੰਦੇ ਨੇ, ਪਾਕਿਸਤਾਨ 'ਚ ਰੂਪੀਸ ਕਹਿ ਦਿੰਦੇ ਨੇ। ਸੋ ਮੁਦਰਾਵਾਂ ਦੇ ਜਿਹੜੇ ਦਾਮ ਹੁੰਦੇ ਨੇ ਉਹ ਵੀ ਅਲੱਗ ਅਲੱਗ ਮੁਲਕਾਂ ਦੇ ਹਿਸਾਬ ਨਾਲ ਅਲੱਗ ਅਲੱਗ ਹੁੰਦੇ ਨੇ। ਹਾਲਾਂਕਿ ਸੈਂਟਰਲ ਕਰੰਸੀ ਦੁਨੀਆ ਭਰ ਦੇ ਵਿੱਚ ਟ੍ਰੇਡ ਕਰਨ ਦੇ ਲਈ US ਡੋਲਰ ਮੰਨੀ ਜਾਂਦੀ ਹੈ। US ਡੋਲਰ ਦਾ ਹਵਾਲਾ ਦੇ ਕੇ ਤੁਸੀਂ ਕਿਸੇ ਕਰੰਸੀ ਨੂੰ ਛੋਟੀ ਜਾਂ ਵੱਡੀ ਮਾਪ ਸਕਦੇ ਹੋ। ਇਤਿਹਾਸ ਤੋਂ ਸ਼ੁਰੂ ਕਰਦੇ ਹਾਂ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦਾ, ਥੋੜ੍ਹਾ ਜਿਹਾ ਕੀ, ਬਹੁਤ ਜ਼ਿਆਦਾ ਪਿੱਛੇ ਲੈ ਕੇ ਚੱਲਦਾ, 2000 BC ਦੇ ਵਿੱਚ ਜਦੋਂ ਮੁਦਰਾ ਦਾ ਆਰੰਭਕ ਦੌਰ ਮੰਨਿਆ ਜਾਂਦਾ, ਇਤਿਹਾਸ ਦੇ ਵਿੱਚ ਇਸ ਤਰ੍ਹਾਂ ਮੰਨਿਆ ਜਾ ਰਿਹਾ ਕਿ ਮੁਦਰਾ ਦਾ ਆਰੰਭਕ ਦੌਰ ਸੀਗਾ 2000 BC ਦੇ ਵਿੱਚ, ਕਿਉਂਕਿ ਮੈਸੋਪੋਟਾਮੀਆ ਜਿਹੜਾ ਸੀਗਾ ਜਾਂ ਯੂਨਾਨ ਸੀਗਾ ਜਿਹੜਾ, ਗ੍ਰੀਸ ਜਿਹਨੂੰ ਅਸੀਂ ਹੁਣ ਕਹਿ ਲੈਂਦੇ ਹਾਂ, ਪੁਰਾਣੇ ਸਮਿਆਂ ਦਾ ਯੂਨਾਨ, ਉੱਥੇ ਦੇ ਜਿਹੜੇ ਮੰਦਰ ਸੀਗੇ, ਟੈਂਪਲ ਸੀਗੇ ਜਾਂ ਗਿਰਜਾਘਰ ਸੀਗੇ ਜਾਂ ਜੋ ਵੀ ਉੱਥੇ ਦੇ ਧਾਰਮਿਕ ਅਦਾਰੇ ਸੀਗੇ, ਉਹ ਇੱਕ ਤਰ੍ਹਾਂ ਦੇ ਸੈਂਟਰਲ ਬੈਂਕ ਹੁੰਦੇ ਹੁੰਦੇ ਸੀ। ਉੱਥੇ ਜਿਹੜਾ ਅਨਾਜ ਦਾ ਭੰਡਾਰ ਜਮ੍ਹਾਂ ਹੋਇਆ ਹੋਇਆ ਸੀ ਨਾ, ਉਹ ਸਿਵਿਲਾਈਜੇਸ਼ਨ 'ਚ ਮਿਲਿਆ, ਉਹਦੇ ਤੋਂ ਅੰਦਾਜ਼ਾ ਹੁੰਦਾ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਵਪਾਰ ਹੁੰਦਾ ਸੀ, ਜਿਵੇਂ ਅੱਜ ਕੱਲ੍ਹ ਕੀ ਹੁੰਦਾ ਕਿ ਮੈਂ ਇੱਕ ਦੁਕਾਨਦਾਰ ਕੋਲ ਜਾਣਾ, ਉਹਦੇ ਤੋਂ ਮੈਂ ਫੋਨ ਲੈਣਾ, ਅਤੇ ਉਹਦੇ ਤੋਂ ਮੈਂ ਫੋਨ ਲੈਣਾ, ਪ੍ਰੋਡਕਟ ਲੈਣਾ, ਅਤੇ ਉਹਨੂੰ ਕਰੰਸੀ ਦਿੰਦਾ, ਇਸ ਤਰੀਕੇ ਨਾਲ ਟ੍ਰੇਡ ਹੁੰਦਾ। ਸੋ ਮੈਂ ਉਹਨੂੰ ਅਮੈਰੀਕਨ ਡੋਲਰ, US ਡੋਲਰ ਜਾਂ ਜਿਸ ਵੀ ਮੁਲਕ ਦੇ ਵਿੱਚ ਹੈਗਾ, ਆਸਟ੍ਰੇਲੀਆ ਦੇ ਵਿੱਚ ਹੈ ਤਾਂ ਆਸਟ੍ਰੇਲੀਅਨ ਡੋਲਰ, ਇੰਡੀਆ ਦੇ ਵਿੱਚ ਹੈ ਤਾਂ ਇੰਡੀਅਨ ਰੂਪੀਸ ਦੇ ਕੇ ਆਪਣਾ ਪ੍ਰੋਡਕਟ ਲੈ ਲੈਂਦਾ। ਸੋ ਇਹ ਵਪਾਰ ਕਰਨ ਦਾ ਤਰੀਕਾ। ਸੋ ਪੈਸੇ ਦੇ ਬਦਲੇ ਪ੍ਰੋਡਕਟ ਜਾਂ ਪ੍ਰੋਡਕਟ ਦੇ ਬਦਲੇ ਪੈਸੇ, ਇੱਦਾਂ ਹੁਣ ਚੱਲ ਰਹੇ ਨੇ। ਪਰ ਪਹਿਲਾਂ ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ ਕਿ ਅਨਾਜ ਦੇ ਦਿੱਤਾ ਜਾਂਦਾ ਸੀ ਕਿ ਇੰਨੇ ਕਿਲੋ ਅਨਾਜ, ਇੰਨੇ ਟਕਾ ਅਨਾਜ। ਸੋ ਟਕਾ ਹੌਲੀ ਹੌਲੀ ਹੁੰਦੇ ਹੁੰਦੇ ਮੁਦਰਾ ਬਣ ਗਿਆ ਜੀ। ਧਾਤਾਂ ਦੀ ਵਰਤੋਂ ਸ਼ੁਰੂ ਕਰਤੀ, ਤਾਂਬੇ ਦੀ ਧਾਤ ਦੇ ਜਿਹੜੇ ਸਿੱਕੇ ਸੀਗੇ ਉਹ ਬਣਨ ਲੱਗ ਗਏ। ਫਿਰ ਹੌਲੀ ਹੌਲੀ ਕਰਦੇ ਕਰਦੇ ਕੀ ਹੋਇਆ ਕਿ ਰਸੀਦ ਦੇ ਰੂਪ ਦੇ ਵਿੱਚ, ਵੀ ਜਿਵੇਂ ਤੁਹਾਨੂੰ ਲਿਖ ਕੇ ਦੇਤਾ ਕਿ ਆਹ ਰਸੀਦ ਹੈ ਭਾਈ, ਇੰਨਾ ਸਮਾਨ ਲਿਆ, ਉਹ ਰਸੀਦ ਦੇ ਉੱਤੇ ਲਿਖਤਾ, ਅਤੇ ਫਿਰ ਉਹਨੂੰ ਉਹਨੇ ਟਕੇ ਦਿੱਤੇ, ਉਹਨੇ ਸਿੱਕੇ ਦਿੱਤੇ ਚਾਂਦੀ ਦੇ। ਫਿਰ ਹੌਲੀ ਹੌਲੀ ਸੋਨੇ ਦੇ ਸਿੱਕੇ ਆਏ, ਤਾਂਬੇ ਦੇ ਸਿੱਕੇ ਵੀ ਚੱਲਦੇ ਰਹੇ ਨੇ, ਖਤਮ ਨਹੀਂ ਹੋਏ ਹੈਗੇ। ਪਰ ਹੁੰਦਾ ਕੀ ਸੀਗਾ ਕਿ ਉਹ ਸਿੱਕਿਆਂ ਦੇ ਨਾਲ ਅਰਥ ਵਿਵਸਥਾ ਬਹੁਤ ਤੇਜ਼ੀ ਦੇ ਨਾਲ ਅੱਗੇ ਨਹੀਂ ਸੀ ਵੱਧ ਰਹੀ। ਚੱਕਰ ਕੀ ਸੀਗਾ ਕਿ ਤਾਂਬੇ ਦੇ, ਚਾਂਦੀ ਦੇ, ਸੋਨੇ ਦੇ ਸਿੱਕੇ ਜਦ ਤੁਸੀਂ ਲੈ ਕੇ ਜਾਣੇ ਨੇ ਤਾਂ ਵੱਡੀਆਂ ਅਦਾਇਗੀਆਂ ਜਦੋਂ ਕਰਨੀਆਂ ਨੇ, ਵੱਡੀਆਂ ਖਰੀਦਦਾਰੀਆਂ ਕਰਨੀਆਂ ਨੇ, ਉਸ ਸਮੇਂ ਸਮੱਸਿਆ ਆਉਂਦੀ ਸੀਗੀ ਕਿਉਂਕਿ ਐਡੀਆਂ ਐਡੀਆਂ ਭਾਰੀਆਂ ਬੋਰੀਆਂ ਚੱਕ ਕੇ ਲਿਜਾਣੀਆਂ ਹੁੰਦੀਆਂ ਸੀ। ਫਿਰ ਉਹਨਾਂ ਦੀਆਂ ਅਕਸਰ ਚੋਰੀਆਂ ਹੋ ਜਾਂਦੀਆਂ ਸੀਗੀਆਂ, ਠੱਗ ਚੋਰ ਉੱਥੋਂ ਲੁੱਟ ਲੈਂਦੇ ਹੁੰਦੇ ਸੀਗੇ, ਅਤੇ ਉਹ ਸਾਹਮਣਾ ਮੁਸ਼ਕਿਲ ਹੋ ਜਾਂਦਾ ਸੀਗਾ। ਸੋ ਕਾਗਜ਼ ਦੀ ਮੁਦਰਾ ਆਉਣੀ ਸ਼ੁਰੂ ਹੋਈ, ਯਾਨੀ ਕਿ ਬੈਂਕ ਨੋਟ। ਚੀਨ ਦੇ ਵਿੱਚ ਉਧਾਰ ਜਿਹੜਾ ਸੀਗਾ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀਗਾ, ਇਹ ਸਮਝ ਲਓ ਗੱਲ, ਉਹ ਵੱਖਰੀ ਗੱਲ ਹੈ ਕਿ ਹੁਣ ਚੀਨ ਕਿਸੇ ਨੂੰ ਉਧਾਰ ਨਹੀਂ ਦਿੰਦਾ ਹੈਗਾ। ਉਸ ਟਾਈਮ 'ਤੇ ਉਹ ਜਿਹੜੀ ਰਸੀਦ ਸੀਗੀ ਉਹ ਇੱਕ ਉਧਾਰ ਦਾ ਰੂਪ ਅਖਤਿਆਰ ਕਰ ਗਈ ਸੀ, ਯਾਨੀ ਤੁਸੀਂ ਰਸੀਦ 'ਤੇ ਲਿਖ ਕੇ ਦਿੱਤਾ ਵੀ ਮੈਂ ਤੈਨੂੰ ਇੰਨੇ ਪੈਸੇ ਦੇਣੇ ਨੇ, ਉਹ ਜਦੋਂ ਸੇਫ ਮੰਨਿਆ ਜਾਂਦਾ ਸੀਗਾ ਤਾਂ ਉਨੇ ਸਿੱਕੇ ਜਿਹੜੇ ਨੇ ਉਸ ਟਾਈਮ 'ਤੇ ਦੇ ਦਿੱਤੇ ਜਾਂਦੇ ਸੀ। ਸੋ ਕਾਗਜ਼ ਦੇ ਨੋਟ ਜਿਹੜੇ ਨੇ, ਬੈਂਕ ਨੋਟ ਜਿਹੜੇ ਨੇ, ਉਹ ਹੌਲੀ ਹੌਲੀ ਤਾਂਗ ਸਲਤਨਤ ਮੰਨੀ ਜਾਂਦੀ ਹੈ 618 ਤੋਂ 907 ਈਸਵੀ ਦੇ ਦਰਮਿਆਨ। ਤਾਂਗ ਤੋਂ ਬਾਅਦ ਫਿਰ ਸਾਂਗ ਸਲਤਨਤ ਆਈ ਸੀਗੀ ਚਾਈਨਾ ਦੇ ਵਿੱਚ, ਉਹਨਾਂ ਨੇ ਹੌਲੀ ਹੌਲੀ ਉੱਥੇ ਇਜਾਦ ਕੀਤੇ ਉੱਥੇ। ਉਸ ਤੋਂ ਬਾਅਦ ਬੈਂਕ ਨੋਟ ਜਿਹੜੇ ਬੈਂਕਾਂ ਦੇ ਵਿੱਚ, ਜਿਹਨੂੰ ਬਿਲਸ, ਇੱਥੇ ਆਸਟ੍ਰੇਲੀਆ ਦੇ ਵਿੱਚ ਨੋਟਸ ਵੀ ਕਹਿ ਦਿੰਦੇ ਨੇ, ਬਿਲਸ ਵੀ ਕਹਿ ਦਿੰਦੇ ਨੇ, US ਕੈਨੇਡਾ 'ਚ ਤੁਸੀਂ ਬਿਲਸ ਹੀ ਕਹਿੰਦੇ ਹੋ, ਇੰਡੀਆ 'ਚ ਆਪਾਂ ਨੋਟ ਹੀ ਕਹਿ ਦਿੰਦੇ ਹਾਂ ਕਿ 2000 ਦਾ ਨੋਟ ਹੈ, 1000 ਦਾ ਨੋਟ ਹੈ, 50 ਦਾ ਨੋਟ ਹੈ, 100 ਦਾ ਨੋਟ ਹੈ, 200 ਦਾ ਨੋਟ ਹੈ, ਜਿਹੜੇ ਵੀ ਉੱਥੇ ਇਸ ਵਕਤ ਚੱਲ ਰਹੇ ਨੇ। ਆ ਪਿੱਛੇ ਜੇ 8 ਨਵੰਬਰ ਲੰਘ ਕੇ ਹਟੀ ਹੈ, ਸੋ ਇੰਡੀਆ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ ਜੀ 8 ਨਵੰਬਰ ਨੂੰ ਕਿੱਦਾਂ ਵੱਡਾ ਦਿਨ ਹੈ 8 ਨਵੰਬਰ ਇੰਡੀਆ ਦੇ ਲਈ, ਕਿਉਂਕਿ ਬੈਂਕ ਨੋਟ ਕਦੋਂ ਬਦਲ ਜਾਣ ਕੁਛ ਕਿਹਾ ਨਹੀਂ ਜਾ ਸਕਦਾ ਉੱਥੇ। ਖੈਰ, ਮੁੱਦੇ ਦੀ ਗੱਲ ਕਰੀਏ ਜੀ। ਸੋ ਬੈਂਕ ਨੋਟ ਅਮੈਰੀਕਾ ਕੈਨੇਡਾ ਦੇ ਵਿੱਚ, ਜਿਨ੍ਹਾਂ ਨੂੰ ਕਾਨੂੰਨੀ ਮਾਨਤਾ ਹੌਲੀ ਹੌਲੀ ਉਹਨਾਂ ਨੇ ਦੇਣੀ ਸ਼ੁਰੂ ਕੀਤੀ, ਸਿੱਕੇ ਵੀ ਨਾਲ ਨਾਲ ਚੱਲਦੇ ਰਹੇ।
ਸਿੱਕੇ ਵੀ ਨਾਲ ਨਾਲ ਚੱਲ ਰਹੇ ਸੀ ਪਰ ਕਾਗਜ਼ੀ ਨੋਟ ਚੱਲ ਰਹੇ ਸੀ। ਆਸਟ੍ਰੇਲੀਆ ਦੇ ਵਿੱਚ 1980 ਦੇ ਵਿੱਚ ਕਾਮਨਵੈਲਥ ਸਾਇੰਟੀਫਿਕ ਐਂਡ ਇੰਡਸਟਰੀਅਲ ਰਿਸਰਚ ਆਰਗੇਨਾਈਜੇਸ਼ਨ ਸੀਗੀ, ਉਹਨਾਂ ਨੇ ਖੋਜ ਕੀਤੀ ਸੀ ਪੋਲੀਮਰ ਨੋਟਸ ਦੀ, ਪੋਲੀਮਰ ਬੈਂਕ ਨੋਟ ਸੀਗੇ। 1988 ਦੇ ਵਿੱਚ ਇਹ ਬੈਂਕ ਨੋਟ ਜਿਹੜੇ ਸ਼ੁਰੂ ਕੀਤੇ ਗਏ ਸੀਗੇ ਕਿਉਂਕਿ ਇਹ ਨੋਟ ਜਿਹੜੇ ਸੀ ਕਾਗਜ਼ ਦੇ ਨੋਟਾਂ 'ਤੇ ਨਾਲੋਂ ਜ਼ਿਆਦਾ ਇਹਨਾਂ ਦੀ ਲਾਈਫ ਸੀਗੀ, ਸ਼ੈਲਫ ਲਾਈਫ ਸੀ, ਡਿਊਰੇਬਿਲਟੀ ਜ਼ਿਆਦਾ। ਕਾਗਜ਼ ਦੇ ਨੋਟ ਫਟ ਜਾਂਦੇ ਸੀ, ਗਿੱਲੇ ਹੋ ਜਾਂਦੇ ਸੀ, ਖਤਮ ਹੋ ਜਾਂਦੇ ਸੀਗੇ। ਦੂਸਰੀ ਚੀਜ਼ ਇਹ ਵੀ ਸੀਗੀ ਕਿ ਜਿਹੜੇ ਪੋਲੀਮਰ ਬੈਂਕ ਕਰੰਸੀ ਹੁੰਦੀ ਹੈ, ਬੈਂਕ ਨੋਟਸ ਹੁੰਦੇ ਨੇ, ਉਹਦਾ ਜਿਹੜਾ ਡੁਪਲੀਕੇਸੀ ਵੀ ਲਿਆਉਣੀ, ਉਹਦੇ ਫੇਕ ਨੋਟ ਵੀ ਛਾਪਣੇ ਥੋੜ੍ਹੇ ਮੁਸ਼ਕਿਲ ਹੋ ਜਾਂਦੇ ਨੇ। ਇੱਦਾਂ ਕਰਦੇ ਕਰਦੇ ਫਿਰ ਅਲੱਗ ਅਲੱਗ ਮੁਲਕਾਂ ਦੀਆਂ ਸਰਕਾਰਾਂ ਨੇ ਸੈਂਟਰਲ ਬੈਂਕਸ ਦੇ ਕੋਲ ਇਹਦਾ ਕੰਟਰੋਲ ਦਿੱਤਾ। ਸੋ ਅਲੱਗ ਅਲੱਗ ਮੁਲਕਾਂ ਦੇ ਵਿੱਚ, ਹਾਲਾਂਕਿ ਉਸ ਤੋਂ ਪਹਿਲਾਂ ਤੱਕ ਜਦੋਂ ਇਹਨਾਂ ਪ੍ਰਚਲਿਤ ਮੁਲਕਾਂ ਦੇ ਵਿੱਚ, ਅਮੈਰੀਕਾ ਦੀ ਸਿਵਿਲਾਈਜੇਸ਼ਨ ਦੇ ਵਿੱਚ, ਮਾਡਰਨ ਸਿਵਿਲਾਈਜੇਸ਼ਨ 'ਚ ਜਾਂ ਯੂਰਪ ਦੀ ਜਾਂ ਆਸਟ੍ਰੇਲੀਆ ਦੀ ਸਿਵਿਲਾਈਜੇਸ਼ਨ 'ਚ ਸੈਂਟਰਲ ਬੈਂਕ ਐਗਜ਼ਿਸਟ ਨਹੀਂ ਕਰਦੇ ਸੀ, ਤਾਂ ਪ੍ਰਾਈਵੇਟ ਬੈਂਕ ਉੱਥੇ ਐਗਜ਼ਿਸਟ ਹੁੰਦੇ ਸੀਗੇ, ਪ੍ਰਾਈਵੇਟ ਬੈਂਕ ਉੱਥੇ ਰਹਿੰਦੇ ਹੁੰਦੇ ਸੀ। ਆਓ, ਵੱਖਰੀ ਗੱਲ ਹੈ ਕਿ ਜਿਹੜੀਆਂ ਬ੍ਰਿਟਿਸ਼ ਕਲੋਨੀਜ਼ ਸੀਗੀਆਂ, ਜਿਹੜੀਆਂ ਕਾਮਨਵੈਲਥ ਕਲੋਨੀ ਸੀ, ਉੱਥੇ ਬਰਤਾਨੀਆ ਦੇ ਬੈਂਕਾਂ ਦਾ ਜਿਹੜਾ ਦਬਦਬਾ ਸੀਗਾ। ਸੋ ਬਰਤਾਨੀਆ ਦੀ ਬਸਤੀਆਂ ਜਿਹੜੀ ਸੀਗੇ, ਜਿਹੜੇ ਮੁਲਕ, ਉਹਨਾਂ ਦੇ ਬੈਂਕ ਆਪਣੇ ਹੁੰਦੇ ਸੀ, ਉਹਨਾਂ ਦੇ ਕੋਲ ਕੰਟਰੋਲ ਰਹਿੰਦਾ ਸੀਗਾ। ਸੋ ਭਾਰਤ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਹਵਾਲੇ ਦੇ ਨਾਲ ਜਿਹੜੇ ਨੇ ਉਹ ਰਿਜ਼ਰਵ ਬੈਂਕ ਇਹਨਾਂ ਦੇ ਕੰਟਰੋਲ ਰੱਖਦੇ ਨੇ। ਜਿਵੇਂ ਇੰਡੀਆ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਜਿਹੜਾ ਸੀਗਾ, ਉਹ 1 April 1935 ਨੂੰ ਰਿਜ਼ਰਵ ਬੈਂਕ ਇੰਡੀਆ ਐਕਟ ਦੇ ਤਹਿਤ ਸਥਾਪਿਤ ਕੀਤਾ ਗਿਆ ਸੀਗਾ। ਇਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਜਦੋਂ ਫੈਡਰਲ ਰਿਪਬਲਿਕ, ਫੈਡਰਲ ਕੰਟਰੀ ਇਸ ਬਣੀ ਸੀਗੀ 1900 ਦੇ ਵਿੱਚ। ਸੋ ਪਹਿਲੇ ਹੀ ਦਹਾਕੇ ਦੇ ਵਿੱਚ, 1900 ਦੇ ਪਹਿਲੇ ਦਹਾਕੇ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੀ ਰਿਜ਼ਰਵ ਬੈਂਕ ਆਫ ਆਸਟ੍ਰੇਲੀਆ। ਰੁਪਈਆ ਕਿਵੇਂ ਬਣਦਾ ਹੈ ਆਸਟ੍ਰੇਲੀਆ ਦਾ, ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਪੋਲੀਮਰ ਬੈਂਕ ਨੋਟ। ਇੰਡੀਆ ਦੇ ਹਵਾਲੇ ਦੇ ਨਾਲ ਵੀ ਮੈਂ ਇੱਕ ਰਿਪੋਰਟ ਕੱਢੀ ਸੀਗੀ, ਪੈਸਾ ਪੈਸਾ ਅਸੀਂ ਕਰਦੇ ਰਹਿੰਦੇ ਹਾਂ। ਸੋ ਮੈਂ ਸਮਝਿਆ ਕਿ ਇਸ ਚੀਜ਼ ਨੂੰ ਵੀ ਦੱਸਿਆ ਜਾਵੇ ਕਿ ਕਿਸ ਤਰ੍ਹਾਂ ਇਹ ਬਣਦੇ ਨੇ। ਦੁਨੀਆ ਭਰ ਦੇ ਵਿੱਚ ਜਿਹੜੀ ਪੇਪਰ ਕਰੰਸੀ ਛਪਦੀ ਆ, ਉਹਦੀਆਂ ਚਾਰ ਫਰਮਾਂ ਨੇ। ਫਰਾਂਸ ਦੀ ਅਰਜੋਵਿਗਿਸ ਹੈ, ਅਮਰੀਕਾ ਦਾ ਪੋਰਟਲ ਹੈ, ਸਵੀਡਨ ਦਾ ਗੇਨ ਹੈ, ਅਤੇ ਪੇਪਰ ਫੈਬਰਿਕਸ ਲੂਸੈਂਟਲ ਹੈ। ਹੁਣ ਕਿਵੇਂ ਛਾਪਿਆ ਜਾਂਦਾ? ਇੰਡੀਆ ਦੇ ਅੰਦਰ ਚਾਰ ਬੈਂਕ ਨੋਟ ਦੀਆਂ ਪ੍ਰੈਸਾਂ ਨੇ, ਚਾਰ ਟਕਸਾਲਾਂ ਨੇ, ਜਿਵੇਂ ਇੱਥੇ ਮਿੰਟ ਫੈਕਟਰੀ ਹੈ ਉੱਥੇ ਵੀ ਸਿੱਕੇ ਛਪਦੇ ਨੇ, ਅਤੇ ਇੱਕ ਪੇਪਰ ਮਿਲ ਹੈ। ਨੋਟ ਪ੍ਰੈਸਾਂ ਨੇ ਜਿਹੜੀਆਂ ਉਹ ਮੱਧ ਪ੍ਰਦੇਸ਼ ਦੇ ਵਿੱਚ ਨੇ, ਦੇਵਾਸ, ਨਾਸਿਕ, ਸਾਲਬੋਨੀ 'ਚ, ਅਤੇ ਇੱਕ ਮੈਸੂਰ ਦੇ ਵਿੱਚ ਹੈ। 1000 ਦੇ ਨੋਟ ਜਿਹੜੇ ਸੀਗੇ ਉਹ ਮੈਸੂਰ 'ਚ ਛਪਦੇ ਹੁੰਦੇ ਸੀਗੇ ਕਿਸੇ ਟਾਈਮ ਤੱਕ, ਹੈ ਨਾ। ਹੁਣ ਮੈਨੂੰ ਪਤਾ ਨਹੀਂ ਹੈਗਾ ਕਿ ਉੱਥੇ 2000 ਦੇ ਵੀ ਉੱਥੇ ਛਪਦੇ ਨੇ। ਦੇਵਾਸ ਦੀ ਜਿਹੜੀ ਪ੍ਰੈਸ ਆ, ਉੱਥੇ 265 ਕਰੋੜ ਨੋਟ ਜਿਹੜੇ ਨੇ ਇੱਕ ਸਾਲ ਦੇ ਵਿੱਚ ਉੱਥੇ ਛਪ ਜਾਂਦੇ ਨੇ। ਦੇਵਾਸ ਦੇ ਵਿੱਚ ਜਿਹੜੀ ਸਿਆਹੀ ਜਿਹੜੀ ਹੈਗੀ ਉਹ ਬਾਕੀ ਮੁਲਕ ਦੇ ਵਿੱਚ ਵੀ ਵਰਤੀ ਜਾਂਦੀ ਹੈ। ਦੇਵਾਸ ਦੇ ਵਿੱਚ ਨਾ ਸਿਰਫ ਪੇਪਰ ਮਿਲ ਹੈਗੀ ਹੈ, ਪ੍ਰੈਸ ਨੋਟ ਛਪਦੇ ਨੇ, ਬਲਕਿ ਉਸ ਤੋਂ ਇਲਾਵਾ ਉੱਤੇ ਜਿਹੜੀ ਇੰਕ ਤਿਆਰ ਕੀਤੀ ਜਾਂਦੀ ਹੈ ਉਹ ਬਾਕੀ ਪ੍ਰੈਸਾਂ 'ਚ ਵੀ ਭੇਜੀ ਜਾਂਦੀ ਹੈ। ਮੱਧ ਪ੍ਰਦੇਸ਼ ਦਾ ਹੋਸ਼ੰਗਾਬਾਦ, ਉੱਥੇ ਸਿਕਿਉਰਿਟੀ ਪੇਪਰ ਮਿਲ ਹੈ। ਇਹ ਜਿਹੜਾ ਪੇਪਰ ਹੁੰਦਾ, ਇਹ ਖਾਸ ਤਰੀਕੇ ਦੇ ਨਾਲ ਜਿਹੜੇ ਹੋਸ਼ੰਗਾਬਾਦ ਦੇ ਵਿੱਚ ਜਿਹੜੇ ਅਲੱਗ ਅਲੱਗ ਕੰਟਰੀਜ਼ ਤੋਂ ਜਾਂਦਾ ਇਹ ਪੇਪਰ, ਅਤੇ ਉੱਥੇ ਕਪਾਹ ਤੋਂ ਇਹ ਕਾਗਜ਼ ਬਣਦਾ, ਅਤੇ ਖਾਸ ਕਿਸਮ ਦੀ ਇੱਕ ਸਿਆਹੀ ਹੁੰਦੀ ਹੈ ਜਿਹੜੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੋਟ ਬਣਾਉਣ ਦੇ ਵਿੱਚ ਇਸਤੇਮਾਲ ਕਰਦੀ ਹੈ। ਨੋਟ ਛਾਪਣ ਲਈ ਆਫਸੈਟ ਸਿਆਹੀ ਦਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾਂਦਾ, ਜਿਹੜਾ ਮੈਂ ਤੁਹਾਨੂੰ ਦੱਸ ਦਿੱਤਾ ਕਿ ਦੇਵਾਸ ਦੇ ਵਿੱਚ ਜਿਹੜਾ ਕਾਰਖਾਨਾ ਲੱਗਿਆ ਹੋਇਆ। ਸੋ ਤਾਂ ਕਿ ਇਹ ਜਿਹੜੀ ਤੁਹਾਨੂੰ ਇੱਕ ਤਰ੍ਹਾਂ ਦੀ ਐਨਗ੍ਰੇਵਡ ਜਿਹੜੀ ਪ੍ਰਿੰਟਿੰਗ ਲੱਗਦੀ ਹੈ, ਯਾਨੀ ਕਿ ਨੋਟ ਤੋਂ ਉੱਭਰੇ ਹੋਏ ਅੱਖਰ ਹੁੰਦੇ ਨੇ, ਉਹ ਇੱਕ ਖਾਸ ਕਿਸਮ ਦੀ ਸਿਆਹੀ ਹੁੰਦੀ ਹੈ। ਅਕਸਰ ਜੇ ਤੁਸੀਂ ਕਾਗਜ਼ ਦੇ ਉੱਤੇ ਸਿਆਹੀ ਦੇ ਨਾਲ ਲਿਖੋਗੇ ਤਾਂ ਉਹ ਕਾਗਜ਼ ਦੇ ਵਿੱਚ ਸਮਾ ਜਾਂਦੀ ਹੈ ਉਹ ਸਿਆਹੀ, ਹੈ ਨਾ। ਪਰ ਇਹ ਖਾਸ ਕਿਸਮ ਦੇ ਨੋਟ ਹੁੰਦੇ ਨੇ, ਖਾਸ ਕਿਸਮ ਦੀ ਸਿਆਹੀ ਹੁੰਦੀ ਹੈ ਤਾਂ ਕਿ ਉਹ ਐਨਗ੍ਰੇਵਡ ਲਿਖੇ, ਉੱਭਰੀ ਹੋਈ ਦਿਖੇ, ਨੋਟ ਤੋਂ ਉੱਪਰ ਨੂੰ ਉੱਭਰ ਜਾਵੇ। ਇਸ ਕਿਸਮ ਦੀ ਇੱਕ ਹੋਰ ਸਿਆਹੀ ਜਿਹੜੀ ਹੈ ਉਹ ਹੁਣੇ ਪਿੱਛੇ ਜੇ ਸਿੱਕਿਮ ਦੇ ਵਿੱਚ ਵੀ ਸਵਿਸ ਫਰਮ ਹੈ, ਇੱਕ ਸਿੱਕਾ SSICPA ਇਸ ਤਰ੍ਹਾਂ ਦੀ ਇੱਕ ਫਰਮ ਹੈਗੀ ਹੈ, ਉਹਨਾਂ ਨੇ ਵੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਸੋ ਇੱਥੇ ਛਪ ਜਾਂਦੇ ਨੇ। ਉਸ ਤੋਂ ਬਾਅਦ ਰਿਜ਼ਰਵ ਬੈਂਕ ਦੇ 18 ਆਫਿਸ ਨੇ ਇੰਡੀਆ ਭਰ ਦੇ ਵਿੱਚ ਅਲੱਗ ਅਲੱਗ, ਅਹਿਮਦਾਬਾਦ, ਬੈਂਗਲੌਰ, ਬੇਲਾਪੁਰ, ਭੋਪਾਲ, ਦਿੱਲੀ, ਚੰਡੀਗੜ੍ਹ, ਪਟਨਾ, ਭੁਵਨੇਸ਼ਵਰ, ਕੋਲਕਾਤਾ, ਨਾਗਪੁਰ, ਕਾਨਪੁਰ, ਜੰਮੂ, ਜੈਪੁਰ, ਹੈਦਰਾਬਾਦ, ਚੇਨਈ, ਗੁਹਾਟੀ ਅਤੇ ਤ੍ਰਿਵਨੰਤਪੁਰਮ। ਇੱਥੇ ਜਿਹੜੇ 18 ਰੀਜਨਲ ਆਫਿਸ ਨੇ ਰਿਜ਼ਰਵ ਬੈਂਕ ਆਫ ਇੰਡੀਆ ਦੇ, ਇੱਥੇ ਪੈਸਾ ਜਾਂਦਾ। ਉਸ ਤੋਂ ਬਾਅਦ ਇਹਨਾਂ ਦਾ ਇੱਕ ਜਿਹੜਾ ਇੱਕ ਅਸਿਸਟੈਂਸ ਆਫਿਸ ਆ ਉਹ ਲਖਨਊ 'ਚ ਵੀ ਹੈਗਾ। ਸੋ ਫਿਰ ਉਹ ਸਾਰੇ ਅਸਿਸਟ ਕਰਕੇ ਅੱਗੇ ਅਲੱਗ ਅਲੱਗ ਬੈਂਕਾਂ ਦੇ ਵਿੱਚ ਇਹਨੂੰ ਭੇਜਦੇ ਨੇ। ਸੋ ਬੈਂਕ ਦੀਆਂ ਅਲੱਗ ਅਲੱਗ ਸ਼ਾਖਾਵਾਂ ਨੂੰ ਇਹ ਪੈਸਾ ਚਲਾ ਜਾਂਦਾ। ਵੈਸੇ ਬੈਂਕ ਵੀ ਕੋਈ ਬਹੁਤ ਵਧੀਆ ਹਾਲਾਤ 'ਚ ਹੈ ਨਹੀਂ ਇੰਡੀਆ ਦੇ ਵਿੱਚ, ਜਦੋਂ ਗੱਲ ਤੁਰ ਰਹੀ ਹੈ ਤਾਂ ਮੈਂ ਦੱਸ ਦੇਵਾਂ। ਆਹ ਪਿੱਛੇ ਜੇ
ਨਿਰਮਲਾ ਸੀਤਾਰਮਨ ਨੇ ਜਿਹੜੇ ਵਿੱਤ ਮੰਤਰੀ ਉਹਨਾਂ ਨੇ ਕਿਹਾ ਵੀ ਸੀਗਾ ਕਿ 11 ਬੈਂਕਾਂ ਦਾ ਰਲੇਵਾ ਇੰਡੀਆ 'ਚ ਕਰ ਦੇਣਾ ਹੈ ਨਾ, ਔਰ ਯੂਨਾਈਟਿਡ ਬੈਂਕ ਓਰੀਐਂਟਲ ਬੈਂਕ ਆਫ ਕਮਰਸ ਨੇ ਉਹ ਪੰਜਾਬ ਨੈਸ਼ਨਲ ਬੈਂਕ 'ਚ ਰਲਾ ਦੇਣੇ PNB 'ਚ। ਵੈਸੇ PNB ਨੂੰ ਲੈ ਕੇ ਇੱਕ ਸਟੋਰੀ ਵੀ ਹੈਗੀ ਹੈ, ਮੈਨੂੰ ਲੱਗਦਾ ਹਾਲੇ ਥੋੜ੍ਹਾ ਜਿਹਾ ਸਮਾਂ ਹੈਗਾ, ਸੋ ਉਹ ਸਟੋਰੀ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਮੇਰੇ ਕੋਲ, ਮੈਨੂੰ ਯਾਦ ਹੈ PNB ਦੀ ਸਟੋਰੀ, ਕਿਉਂਕਿ ਮੈਂ ਅਕਸਰ ਕਈ ਜਗ੍ਹਾ 'ਤੇ ਉਹਦਾ ਜ਼ਿਕਰ ਦਿੱਤਾ ਕਿ ਦੇਸ਼ ਦਾ ਪਹਿਲਾ ਜੇ ਸਵਦੇਸ਼ੀ ਬੈਂਕ PNB ਕਿਹਾ ਜਾਂਦਾ। ਤੁਹਾਨੂੰ ਯਾਦ ਹੋਊਗਾ ਮੈਂ ਇਸੇ ਰਿਪੋਰਟ ਦੇ ਵਿੱਚ ਪਿੱਛੇ ਜੇ ਦੱਸਿਆ ਸੀਗਾ ਕਿ ਬਰਤਾਨਵੀ ਕਲੋਨੀਆਂ ਜਿਹੜੇ ਜਿਹੜੇ ਮੁਲਕ ਸੀਗੇ ਉਹਨਾਂ ਨੇ ਆਪਣੇ ਬੈਂਕ ਸਥਾਪਿਤ ਕੀਤੇ ਹੋਏ ਸੀ, ਪਰ ਇੰਡੀਆ 'ਚ ਜਦੋਂ ਫਰੀਡਮ ਮੂਵਮੈਂਟ ਚੱਲ ਰਿਹਾ ਸੀਗਾ ਸ਼ਿਖਰ 'ਤੇ ਸੀਗਾ, ਉਸ ਟਾਈਮ ਜਿਹੜੇ ਭਾਰਤੀ ਜਿਹੜੇ ਸੰਘਰਸ਼ ਕਰ ਰਹੇ ਸੀਗੇ ਆਜ਼ਾਦੀ ਦੇ ਲਈ, ਉਹ ਭਾਰਤੀ ਅਤੇ ਜਿਹੜੇ ਜਿਨ੍ਹਾਂ ਦੇ ਕੋਲ ਥੋੜ੍ਹੀ ਬਹੁਤ ਸਰਮਾਏਦਾਰ ਵੀ ਸੀ, ਥੋੜ੍ਹੀ ਬਹੁਤ ਮਾਇਆ ਵੀ ਸੀ, ਥੋੜ੍ਹੀ ਬਹੁਤ ਨਹੀਂ ਚੰਗੀ ਖਾਸੀ ਮਾਇਆ ਸੀਗੀ, ਉਹਨਾਂ ਨੇ ਰਲ ਕੇ ਕੋਸ਼ਿਸ਼ ਕੀਤੀ ਕਿ ਇੱਕ ਪਲੇਟਫਾਰਮ 'ਤੇ ਆਇਆ ਜਾਵੇ ਅਤੇ ਇੱਕ ਇੰਡੀਆ ਦਾ ਆਪਣਾ ਇੱਕ ਬੈਂਕ ਸ਼ੁਰੂ ਕੀਤਾ ਜਾਵੇ। ਸੋ ਆਰਿਆ ਸਮਾਜੀ ਇੱਕ ਆਗੂ ਸੀਗੇ ਰਾਏਮੂਲ ਰਾਜ, ਉਹਨਾਂ ਨੇ ਅਤੇ ਜਿਨ੍ਹਾਂ ਨੂੰ ਅਸੀਂ ਪੰਜਾਬ ਕੇਸਰੀ ਦੇ ਨਾਮ ਨਾਲ ਜਾਣਦੇ ਹਾਂ ਲਾਲਾ ਲਾਜਪਤ ਰਾਏ, ਇਹਨਾਂ ਨੇ ਰਲ ਕੇ ਇੱਕ ਇੱਕ ਸਟਰੈਟਜੀ ਤਿਆਰ ਕੀਤੀ ਸੀਗੀ। ਇਹਨਾਂ ਨੇ ਰਲ ਕੇ ਜਿਹੜੇ ਅਮੀਰ ਤਰੀਨ ਭਾਰਤੀ ਸੀਗੇ ਉਹਨਾਂ ਨੂੰ ਕਿਹਾ ਕਿ ਅੰਗਰੇਜ਼ ਆਪਣੇ ਬੈਂਕਾਂ ਦੇ ਵਿੱਚ ਪੈਸਾ ਰੱਖਦੇ ਨੇ, ਉੱਥੇ ਦੀਆਂ ਕੰਪਨੀਆਂ ਚਲਾਉਂਦੇ ਨੇ, ਸਾਨੂੰ ਪਤਾ ਨਹੀਂ ਲੱਗਦਾ ਪੈਸਾ ਉੱਥੇ ਦੀ ਉੱਥੇ ਚਲਾ ਜਾਂਦਾ, ਇੰਟਰਸਟ ਨਹੀਂ ਮਿਲਦਾ, ਵੀ ਇਹ ਵੋ ਕਰਕੇ ਜੋ ਵੀ ਉਸ ਟਾਈਮ ਬੈਂਕਿੰਗ ਦੀਆਂ ਟੈਕਨੀਕ ਸੀਗੀਆਂ ਉਹ 'ਚ ਭਾਰਤੀਆਂ ਨੂੰ ਚੂਨਾ ਲਗਾਇਆ ਜਾਂਦਾ ਸੀਗਾ। ਸੋ ਸਵਦੇਸ਼ੀ ਪੈਸਾ ਯਾਨੀ ਕਿ ਭਾਰਤ ਦੇ ਵਿੱਚ ਕਮਾਇਆ ਹੋਇਆ ਪੈਸਾ ਭਾਰਤ 'ਚ ਹੀ ਰਹਿ ਜਾਵੇ, ਇਸ ਕਰਕੇ ਇੱਕ ਸਵਦੇਸ਼ੀ ਬੈਂਕ ਦੀ ਗੱਲ ਤੁਰੀ ਸੀਗੀ। ਪੰਜਾਬ ਨੈਸ਼ਨਲ ਬੈਂਕ ਜਿਹੜਾ PNB ਉਹਦੀ ਜੇ ਵੈਬਸਾਈਟ 'ਤੇ ਜਾਓਗੇ ਤਾਂ ਉਹਨਾਂ ਨੇ ਦੱਸਿਆ ਹੋਇਆ ਕਿ 19 ਮਈ 1894 ਨੂੰ ਉਹ ਬਣਿਆ ਸੀਗਾ, ਉਹ ਐਗਜ਼ਿਸਟੈਂਸ ਦੇ ਵਿੱਚ ਆਏ ਸੀਗੇ। ਉਦੋਂ ਉਸ ਟਾਈਮ 'ਤੇ ਜਿਹੜੇ ਇੰਡੀਆ ਭਰ ਦੇ ਵਿੱਚ ਸਿੱਖ ਸੀਗੇ, ਬੰਗਾਲੀ ਸੀਗੇ, ਪਾਰਸੀ ਸੀਗੇ, ਹਿੰਦੂ ਸੀ, ਮਰਾਠੀ ਸੀ, ਉਹਨਾਂ ਨੇ ਸਾਰੇ ਸਮਾਜ ਸੇਵੀ ਸੀ, ਜਾਂ ਫਿਰ ਜਿਹੜੇ ਐਜੂਕੇਸ਼ਨਲ ਇੰਸਟੀਚਿਊਟਸ ਚਲਾ ਰਹੇ ਸੀਗੇ ਉਹ ਸਾਰੇ ਜਿੰਨੇ ਵੀ ਸੀਗੇ ਅਕੈਡਮੀਸ਼ੀਅਨਸ ਜਾਂ ਵਪਾਰੀ, ਉਹ ਸਾਰੇ ਰਲ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਏ ਅਤੇ ਉਹਨਾਂ ਨੇ PNB ਦੇ ਲਈ ਇੱਕ ਤਰ੍ਹਾਂ ਦਾ ਗਠਨ ਦਾ ਸਹਿਮਤੀ ਦਿੱਤੀ। ਸੋ ਪੰਜਾਬ ਨੈਸ਼ਨਲ ਬੈਂਕ ਦਾ ਕਾਰੋਬਾਰ ਅਸਲ 'ਚ 12 ਅਪ੍ਰੈਲ 1895 ਨੂੰ ਸ਼ੁਰੂ ਹੋਇਆ ਸੀਗਾ। ਪਹਿਲੇ 7 ਡਾਇਰੈਕਟਰ ਸੀਗੇ, ਉਹਨਾਂ 'ਚ ਦਿਆਲ ਸਿੰਘ ਮਜੀਠੀਆ ਦਾ ਨਾਮ ਵੀ ਸ਼ਾਮਲ ਹੈ। ਸੋ ਮਜੀਠੀਆ ਦੇ ਨਾਮ ਤੋਂ ਤੁਹਾਨੂੰ ਹੋਰ ਜ਼ਿਆਦਾ ਵਾਕਫ ਕਰਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ ਜੀ ਦਿਆਲ ਸਿੰਘ ਮਜੀਠੀਆ ਦਾ ਰੋਲ ਕੀ ਸੀਗਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਅਖਬਾਰਾਂ ਸ਼ੁਰੂ ਕਰਵਾਉਣ ਦੇ ਵਿੱਚ, ਜਾਂ ਫਿਰ ਮੈਟਰਬਿਊਨ ਦੀ ਗੱਲ ਕਰ ਰਹੇ ਹਾਂ, ਜਾਂ ਫਿਰ ਪੰਜਾਬ ਨੈਸ਼ਨਲ ਬੈਂਕ ਦੇ ਹਵਾਲੇ ਰਾਹੀਂ ਬੈਂਕਿੰਗ ਸੈਕਟਰ ਦੇ ਵਿੱਚ, ਜਾਂ ਫਿਰ ਫਰੀਡਮ ਮੂਵਮੈਂਟ ਦੇ ਵਿੱਚ ਦਿਆਲ ਸਿੰਘ ਮਜੀਠੀਆ ਦਾ ਬਹੁਤ ਵੱਡਾ ਰੋਲ ਸੀ। ਸੋ ਪਹਿਲੀ ਬ੍ਰਾਂਚ ਜਿਹੜੀ ਸੀਗੀ ਇਹਦੀ ਲਾਹੌਰ 'ਚ ਖੁੱਲ੍ਹੀ ਸੀਗੀ PNB ਦੀ, ਪੰਜਾਬ ਨੈਸ਼ਨਲ ਬੈਂਕ ਦੀ, ਅਨਾਰਕਲੀ ਬਾਜ਼ਾਰ ਦੇ ਵਿੱਚ, ਉੱਥੇ ਆਰਿਆ ਸਮਾਜ ਮੰਦਿਰ ਸੀਗਾ ਉਹਦੇ ਸਾਹਮਣੇ ਇਹਦੀ ਬੈਂਕ ਦੀ ਬ੍ਰਾਂਚ ਖੁੱਲ੍ਹੀ ਸੀ। ਉਦੋਂ 2 ਲੱਖ ਰੁਪਏ ਕਿਸੇ ਤਰੀਕੇ ਨਾਲ ਸਾਰਿਆਂ ਨੇ ਰਲ ਕੇ ਇਕੱਠੇ ਕੀਤੇ ਅਤੇ ਇਹਦੇ 'ਚ 9 ਬੰਦੇ ਵੀ ਰੱਖੇ, ਮੁਲਾਜ਼ਮ ਵੀ ਰੱਖੇ ਇਸ ਬ੍ਰਾਂਚ 'ਚ। ਉਸ ਵੇਲੇ ਉਹਨਾਂ ਨੂੰ 320 ਰੁਪਏ ਤਨਖਾਹ ਮਿਲਦੀ ਸੀਗੀ। ਸੋ ਇਹ ਕਾਫੀ ਇੰਪੋਰਟੈਂਟ ਰੋਲ ਸੀਗਾ ਇਸ ਟਾਈਮ। ਖੈਰ ਬੈਂਕ ਦਾ ਕਾਰੋਬਾਰ 11-12 ਲੱਖ ਕਰੋੜ ਰੁਪਏ ਦਾ ਹੈਗਾ। ਪਤਾ ਨਹੀਂ ਨਿਰਮਲਾ ਸੀਤਾਰਮਨ ਨੂੰ ਕੀ ਲੱਗ ਰਿਹਾ ਕਿ 2 ਹੋਰ ਬੈਂਕ ਇਹਦੇ 'ਚ ਰਲਾ ਦਿੰਦੇ ਹਾਂ ਅਤੇ ਬੈਂਕ ਹੋਰ ਥੋੜ੍ਹਾ ਵੱਡਾ ਹੋਜੂ, ਪਰ ਖੈਰ ਉਹ ਵੱਖਰਾ ਮਾਮਲਾ, ਆਪਾਂ ਉੱਧਰ ਨਾ ਜਾਈਏ, ਕਹਾਣੀ ਕਿਤੇ ਤੋਂ ਕਿਤੇ ਚਲ ਗਈ। ਪਰ ਇਹ ਗੱਲ ਨਹੀਂ ਹੈਗੀ ਕਿ ਇਹ ਹਾਲਾਤ ਸਿਰਫ ਹਿੰਦੁਸਤਾਨ ਦੇ ਵਿੱਚ ਰਹੇ ਨੇ ਨੋਟਬੰਦੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਾਂ ਬੈਂਕਾਂ ਦੇ ਰਲੇਵੇਂ ਦੀ ਗੱਲ ਕਰਦੇ ਹਾਂ, ਮਾੜੇ ਹਾਲਾਤ ਵਿੱਤੀ ਹਾਲਾਤ ਦੇ ਵਿੱਚੋਂ ਅਲੱਗ ਅਲੱਗ ਮੁਲਕ ਅਲੱਗ ਅਲੱਗ ਟਾਈਮਾਂ 'ਤੇ ਗੁਜ਼ਰਦੇ ਰਹੇ ਨੇ। ਤੁਹਾਨੂੰ ਯਾਦ ਹੋਣਾ 2 ਕੁ ਸਾਲ ਪਹਿਲਾਂ ਜਦੋਂ ਵੈਨਜ਼ੂਏਲਾ ਤੋਂ ਇੱਦਾਂ ਦੀਆਂ ਖਬਰਾਂ ਆ ਰਹੀਆਂ ਸਨ ਕਿ ਉੱਥੇ ਜਦੋਂ ਇੰਡੀਆ ਦੇ ਵਿੱਚ ਵੀ ਡਿਨੋਮੀਨੇਸ਼ਨਸ ਹੋਈਆਂ ਸੀ, ਨੋਟਬੰਦੀ ਹੋਈ ਸੀਗੀ, ਤਾਂ ਵੈਨਜ਼ੂਏਲਾ 'ਚ ਵੀ ਨੋਟਬੰਦੀ ਹੋਈ ਸੀਗੀ, ਪਰ ਉਸ ਟਾਈਮ ਦੇ ਉੱਤੇ ਇਹ ਖਬਰ ਆ ਰਹੀ ਸੀ ਕਿ ਵੈਨਜ਼ੂਏਲਾ ਦੇ ਵਿੱਚ ਰਿਕਾਰਡ ਲੈਵਲ 'ਤੇ ਇਨਫਲੇਸ਼ਨ ਚਲੀ ਗਈ ਹੈ, ਮਹਿੰਗਾਈ ਰਿਕਾਰਡ ਪੱਧਰ 'ਤੇ ਚਲੀ ਗਈ ਹੈ। ਉੱਥੇ ਜਿਹੜਾ ਵੈਨਜ਼ੂਏਲਾ ਦਾ ਡਾਲਰ ਹੈ ਉਹ ਇੱਕ ਅਮੈਰੀਕਨ ਡਾਲਰ ਦੇ ਮੁਕਾਬਲੇ 1567 ਬੋਲੀਵਰ, ਬੋਲੀਵਰ ਜਿਹੜੀ ਕਿ ਵੈਨਜ਼ੂਏਲਾ ਦੀ ਕਰੰਸੀ ਹੈ, 1567 ਬੋਲੀਵਰ 'ਤੇ ਚਲਾ ਗਿਆ ਸੀ। 1 ਨਵੰਬਰ 2016 ਦੀ ਗੱਲ ਕਰ ਰਿਹਾ ਮੈਂ, ਅਤੇ 28 ਨਵੰਬਰ ਨੂੰ 3500 ਬੋਲੀਵਰ 'ਚ ਪਹੁੰਚ ਗਿਆ ਸੀਗਾ। ਸੋ ਡੇਲੀ ਦੇ ਕਰੀਬ ਮਹਿੰਗਾਈ ਇੰਨੀ ਵੱਧ ਰਹੀ ਸੀ, ਜਿਵੇਂ ਤੁਸੀਂ ਕਿਸੇ ਮੁਲਕ ਦੇ ਵਿੱਚ ਮਹਿੰਗਾਈ ਮਾਪਦੇ ਹੋ ਨਾ ਕਿ 7% ਵੱਧ ਗਈ ਹੈ, 8% ਵੱਧ ਗਈ ਹੈ, ਵੈਨਜ਼ੂਏਲਾ ਦੇ ਵਿੱਚ ਸਾਲ 2016 ਦੇ ਅੰਤਲੇ ਦੌਰ ਦੇ ਵਿੱਚ, ਅੰਤਲੇ ਮਹੀਨਿਆਂ ਦੇ ਵਿੱਚ ਮਹਿੰਗਾਈ 8, 10, 20, 50, 100% ਨਹੀਂ ਬਲਕਿ 1400% ਤੱਕ ਵੱਧ ਗਈ ਸੀਗੀ। ਸੋ ਉਸ ਟਾਈਮ 'ਤੇ ਵੈਨਜ਼ੂਏਲਾ ਦੇ ਵਿੱਚ ਨੋਟ ਗਿਣ ਕੇ ਨਹੀਂ ਤੋਲ ਕੇ ਦਿੱਤੇ ਜਾ ਰਹੇ ਸੀਗੇ। ਇਸ ਟਾਈਮ 'ਤੇ ਹੁਣ ਵੈਨਜ਼ੂਏਲਾ ਦੇ ਕੀ ਹਾਲਾਤ ਹੈ ਉਸ ਬਾਰੇ ਮੈਂ ਕੋਈ ਬਹੁਤੀ ਡਿਟੇਲ ਨਹੀਂ ਲਈ, ਪਰ 2014 ਤੋਂ ਉੱਥੇ ਆਰਥਿਕ ਸੰਕਟ ਸ਼ੁਰੂ ਹੋਇਆ ਹੋਇਆ। ਉਸ ਤੋਂ ਬਾਅਦ ਕਈ ਯੂਰਪੀਨ ਕੰਟਰੀਜ਼ ਨੇ ਵੈਨਜ਼ੂਏਲਾ ਦੀ ਹੈਲਪ ਕੀਤੀ ਹੈ, US ਨੇ ਹੈਲਪ ਕੀਤੀ ਹੈ, ਆਸਟ੍ਰੇਲੀਅਨ ਏਡ ਵੀ ਵੈਨਜ਼ੂਏਲਾ ਨੂੰ ਗਈ ਹੈ। ਖੈਰ ਉੱਥੇ ਦੀ ਆਰਥਿਕਤਾ ਨੂੰ ਲੀਹ 'ਤੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
वेनजुएला दी अग्गे चल के भी आपां गल करदे आं। एक ऐसा वे मुल्क है जिन्हें 10 साल करंसी होनी सी छापी, जिम्बावे। सो साउथ अफ्रीकन कंट्री हैगी जी, अफ्रीकन कॉन्टीनेंट दे विच ये पैंदा, साउथ अफ्रीका दे नाल पैंदा ये अफ्रीकन कंट्री हैगी ये। ते इहदे च 2009 तो बाद, जिवें मैं तुहानूं दस रिहा कि रिजर्व बैंक हुंदे ने, केंद्रीय बैंक हुंदे ने अलग अलग मुल्कां दे। सो जिहड़ा रिजर्व बैंक ऑफ जिम्बावे सी, आर बी जेड जिहनूं कह सकदे आ, उत्थे 2009 तो बाद जिम्बावे की करंसी नहीं छापी गई। मतलब पिछले 10 साल तो उत्थे कोई करंसी छपी हो नहीं सी, एक दहाके तो उत्थे कोई करंसी नहीं सी छपी। महंगाई उत्थे भी आसमान छू रही सी। सरकार उत्थे मन रही सी कि जिवें जिस हिसाब नाल महंगाई वध रही है, जे होर नोट छाप ले तो फिर ये महंगाई वध जाएगी। करंसी का अकाल उत्थे एक तरीके नाल पै गया सी। इस तरह की होया कि जिम्बावे दे विच जिहड़ी इनफ्लेशन रेट सी 300% तक टच हो गई सी। ए आई एफ सी दे इंटरनेशनल जिहड़ी मोनिटरी फंडस है उहदी तरफ तो यह रिपोर्ट मैं तुहानूं रैफरेंस दे विच लिया के दस रहे हैं। जिम्बावे ने अपनी करंसी क्यों नहीं सी शुरू की, 2009 दे विच करंसी नोट जिम्बावे ने छापने बंद करते सी। उस तो बाद उत्थे US डॉलर चल रहा सी। सो जे उत्थे तुसीं समान लैना, उत्थे समान खरीदना बेचना है या करंसी का कारोबार करना है तो US डॉलर च कर सकते हो। साउथ अफ्रीकन रैंड, रैंड है उत्थे दी करंसी है साउथ अफ्रीका दी। साउथ अफ्रीका अफ्रीकन मुल्कां दे विचों कितें ज़्यादा प्रॉस्पर कंट्री है, कितें ज़्यादा खुशहाल मुल्क हैगा, उत्थे दी करंसी रैंड कहिंदे ने। सो जिम्बावे दे विच US डॉलर भी चल रहा सी, साउथ अफ्रीकन रैंड भी चल रहा सी। इस तों अलावा जे तुसीं अपनी मर्जी दे नाल जिवें हुण तुसीं तंजानिया की करंसी लैके जाना चाहते हो वह भी चल जाती सी, घाना की करंसी भी चल जाती सी। पर जिम्बावे दे जिहड़े बॉन्ड नोट कहे जांदे ने, जिन्हों जिवें RTGS डॉलर कह लैंदे आ, वह भी उत्थे चल रहे सीगे। 2016 दे विच सरकार ने बॉन्ड नोट जारी किए पर लोगों नूं भरोसा नहीं सीगा। जिम्बावे दे अपने अमेरिकन US डॉलर बॉन्ड नोट्स नहीं कह रहा मैं, US RTGS नहीं कह रहा, जिम्बावे दे अपने RTGS जारी किए गए सीगे, पर उहदे ते लोगों ने भरोसा नहीं दिखाया। सो उहदे करके वह भी एक बार फिर तो 3 साल पहला उत्थे इह काम ठप्प हो गया सीगा। सो हाले भी इस साल की शुरुआत भी फरवरी RTGS डॉलर मुड़ तो उत्थे जारी किए गए ने। महंगाई वधी है पर पहला नालों कितने ज़्यादा कंट्रोल दे विच उत्थे आई है। नोटबंदी सिर्फ जिवें मैं दस्सिया कि हिंदुस्तान ने नहीं की, हिंदुस्तान तो इलावा कई मुल्कां ने इसलिए पिछले 2-3 सालों के विच की अपने मुल्क की आर्थिकता नूं लीह ते लियांदे लई, पर वह किन्ने सफल हो सके ने उस बहस च नहीं जाते, या हिंदुस्तान किन्ना सफल हो सकिया वह भी एक वक्रा विषय। घाना की जिहड़ी करंसी है SEDIS, उन्होंने भी 100 ते 200 डॉलर के जिहड़े नोट ने वह भी बंद करते सीगे। ए हले कोई बहुत पुरानी गल नहीं हैगी, ये मैं दस रहा हैं 28-29 नवंबर की घटना है। घाना की जिहड़ी करंसी है SEDIS, उन्होंने अपने उत्थे ये जिहड़ी करंसी है 100 ते 200 डॉलर की वह बंद करती। वह कहें कि उत्थे 70% डिमांड के जिहड़े चल रहे ने वो दूसरी करंसीज ने, जिवें 50-50 SEDIS चलता है, 20 SEDIS चलता है। सो लोड ही की है इन्ने वड्डे नोटों की, छोटे नोट रखो तो आर्थिकता चलते रखो। सो अलग अलग किस्म के तर्क हैगे ने। यह मुल्क ही नहीं है, छोटे मुल्कों की गल नहीं कर रहे जिन्हों की आर्थिकता छोटिया ने, अफ्रीकी मुल्कों की गल नहीं कर रहे, बड़े मुल्कों की भी गल कर लैंदे आ। UK की गल कर लैंदे, इंग्लैंड की गल कर लैंदे। UK दे विच भी हो सकदा आंदे कुछ सालों के नोटों की कमी आ जाए, करंसी की कमी आ जाए। UK दे विच जिहड़ी करंसी छापदी है एक प्राइवेट कंपनी है, डाली रियू। तो तुसीं बहुत सुनिया होना पिछले कुछ समय तो डेली रियू, डी ला रियू, मैं गलत प्रोनाउंस करदा इहदा नाम, फ्रेंच कंपनी है डी ला रियू। सो डी ला रियू जिहड़ी हैगी है वह कहिंदे कि सानू काफ़ी ज़्यादा प्रॉब्लम आ रही है UK दे विच, क्योंकि एक डिविडेंड हुंदे ने, डिविडेंड बॉन्ड्स हुंदे ने, वह जिहड़े उन्हां तक इस फाइनैंशियल ईयर दे पहले मध दे विच, यानी कि पहला मध हुंदा जिहड़ा उस कंट्री दा फाइनैंशियल ईयर जिवें शुरू हुंदा हुंदा, जिवें आस्ट्रेलिया दा फाइनैंशियल ईयर जुलाई तो शुरू हो जाता है, इंडिया दा फाइनैंशियल ईयर मार्च तो शुरू हो जाता, मार्च दे विच खत्म हो जाता, नवा शुरू हो जाता। सो उस फाइनैंशियल ईयर दे विच जिहड़ा फस्ट हाफ सीगा, पहले 6 महीनों दे विच उहनां नूं काफ़ी ज़्यादा लॉस होया है, उहदे कई कारण हैगे ने। सो UK दी इह जिहड़ी कंपनी है डी ला रियू, इह कहिंदे कि 140 सेंट्रल बैंकां दे यह नोट देंदे ने, 2500 दे करीब इहदे इह कंपनी च इंपलॉय काम करदे ने। इहनां लग रहा है कि इंपलॉयज़ नूं कढ़ीए या करंसी छापणी घट करिए। इहनां दा कारखाना वैसे Essex दे विच है, इंग्लैंड दा सूबा जिहड़ा, उहदे डेबडन शहर आ, उत्थे इहनां दा बनिया होया मेन हैड ऑफिस, उत्थों ही चलदा सारा कुछ। BBC दी मैं एक खबर पढ़ रहा सीगा, ये कहिंदे कि इस कंपनी के मुकाबले इंग्लैंड ने कुछ होर कंपनीज़ नूं भी कॉन्ट्रैक्ट देता है। एक कंपनी हैगी है JMW टर्नर,
ਉਹਨਾਂ ਨੂੰ ਕੰਟਰੈਕਟ ਦਿੱਤਾ ਤੁਸੀਂ 20 ਪਾਉਂਡ ਦੇ ਨੋਟ ਛਾਪਣੇ ਸ਼ੁਰੂ ਕਰੋ। ਸੋ ਅਗਲੇ ਸਾਲ 20 ਫਰਵਰੀ ਤੋਂ ਉਹ ਨੋਟ ਵੀ ਸਰਕੂਲੇਸ਼ਨ 'ਚ ਆ ਜਾਣਗੇ। ਸੋ DLRU ਦੇ ਜਿਹੜੇ ਸਟਾਕ ਮਾਰਕੀਟ ਦੇ ਵਿੱਚ ਐਨਲਿਸਟਿਡ ਹੈ ਕੰਪਨੀ, ਓਬਵੀਅਸਲੀ ਇਹਦੇ ਸ਼ੇਅਰ ਡਿੱਗਣੇ ਸ਼ੁਰੂ ਹੋ ਗਏ। ਇਸ ਅੱਜ ਦੀ ਜੇ ਆਪਾਂ ਗੱਲ ਕਰੀਏ, ਅੱਜ ਮੰਗਲਵਾਰ ਸਵੇਰ ਵੇਲੇ ਮੈਂ DLRU ਦੇ ਸ਼ੇਅਰ ਦੇਖ ਰਿਹਾ ਸੀ, 20% ਥੱਲੇ ਚਲੇ ਗਏ ਨੇ। ਸੋ ਇਸ ਦੌਰਾਨ ਕੀ ਹੋ ਰਿਹਾ ਕਿ ਨੁਕਸਾਨ ਜ਼ਰੂਰ ਹੋ ਰਿਹਾ। ਇਹਨਾਂ ਨੇ ਵੈਨਜ਼ੂਏਲਾ ਦੇ ਵਿੱਚ, ਮੈਂ ਤੁਹਾਨੂੰ ਜ਼ਿਕਰ ਕੀਤਾ ਸੀਗਾ ਕਿ ਵੈਨਜ਼ੂਏਲਾ 'ਚ ਜਿਵੇਂ ਆਰਥਿਕ ਸੰਕਟ ਸੀ, ਵੈਨਜ਼ੂਏਲਾ ਦੀ ਸਰਕਾਰ ਨੇ ਇਹਨਾਂ ਨੂੰ ਆਰਡਰ ਤਾਂ ਦੇ ਤਾ 18 ਮਿਲੀਅਨ ਪਾਊਂਡ ਦੇ ਕਰੀਬ ਲਗਭਗ ਕਰੰਸੀ ਛਾਪਣ ਦਾ, ਪਰ ਉਹ ਫਿਰ ਮੁੜ ਕੇ ਲਈ ਨਹੀਂ ਹੈਗੀ, ਉਹਦਾ ਨੁਕਸਾਨ ਹੋ ਗਿਆ ਫਿਰ। ਔਰ ਇਹ ਕਰੰਸੀ ਵੀ ਐਵੇਂ ਨਹੀਂ ਛਾਪਦੀ ਹੈਗੀ ਜੀ ਕਿ ਨੋਟ ਕਿਸੇ ਬੈਂਕ ਨੇ ਛਾਪਣੇ ਹੋਣ ਅਤੇ ਉਹ ਛਾਪ ਦੇਵੇ ਕੋਈ ਵੀ ਬੈਂਕ। ਸੋ ਉਹਦੀ ਵੀ ਅੱਗੇ ਚੱਲ ਕੇ ਮੈਂ ਤੁਹਾਨੂੰ ਥਿਊਰੀ ਦੱਸਦਾ। ਇਸ ਵਕਤ ਮੈਂ ਤੁਹਾਨੂੰ ਜੇ ਹਾਲਾਤ ਦੱਸਾਂ DLRU ਦੇ, ਸਾਲ 2017 ਦੇ ਵਿੱਚ 171 ਬਿਲੀਅਨ ਬੈਂਕ ਨੋਟ ਦੁਨੀਆ ਭਰ ਦੇ ਵਿੱਚ ਛਪੇ ਸੀਗੇ, ਉਹ 'ਚੋਂ ਸਿਰਫ 11% ਜਾਂ ਫਿਰ ਸਿਰਫ ਕਹਿਤਾ ਮੈਂ, ਵਰਲਡ ਹੀ ਗਲਤ ਯੂਜ਼ ਕੀਤਾ, 11% ਬਹੁਤ ਜ਼ਿਆਦਾ ਹੁੰਦਾ। ਜਦੋਂ 171 ਬਿਲੀਅਨ ਬੈਂਕ ਨੋਟਸ ਦੁਨੀਆ ਭਰ ਦੇ ਵਿੱਚ ਛਾਪ ਰਹੇ ਹੋਣ ਤਾਂ 11% ਸਿਰਫ ਇੱਕ ਕੰਪਨੀ ਛਾਪ ਰਹੀ ਹੋਵੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਉਸ ਕੰਪਨੀ ਦਾ ਆਕਾਰ ਕਿੱਡਾ ਹੋਊਗਾ, ਉਹ ਕੰਪਨੀ ਕਿੱਡੀ ਵੱਡੀ ਹੋਊਗੀ। 1860 ਦੇ ਵਿੱਚ ਐਸਟੈਬਲਿਸ਼ ਹੋਈ ਹੋਈ ਹੈ ਇਹ ਕੰਪਨੀ ਅਤੇ ਹੁਣ ਘਾਟੇ ਵੱਲ ਜਾ ਰਹੀ ਹੈ। ਮੋਰੀਸ਼ੀਅਸ ਦੇ ਵੀ ਨੋਟ ਇਹੀ ਛਾਪ ਕੇ ਦਿੰਦੇ ਨੇ। ਜਰਮਨ ਦੀ ਇੱਕ ਕੰਪਨੀ ਹੈ ਜਾਇਸੀਕ ਐਂਡ ਡੈਵੀਰੀਅੰਟ, ਮੈਂ ਆਈ ਹੋਪ ਕਿ ਮੇਰੀ ਜਰਮਨ ਇੰਨੀ ਵਧੀਆ ਨਹੀਂ ਹੈਗੀ ਪਰ ਮੈਂ ਨਾਮ ਠੀਕ ਲੈ ਰਿਹਾ ਹਾਂ, ਜਾਇਸੀਕ ਐਂਡ ਡੈਵੀਰੀਅੰਟ ਇਹ ਕੰਪਨੀ ਹੈ ਜਿਹੜੀ ਇਹ DLRU ਦੀ ਮੇਨ ਕੰਪੀਟੀਟਰ ਕੰਪਨੀ ਬਣ ਰਹੀ ਹੈ। ਇਹਨਾਂ ਨੇ ਵੀ UK ਗੌਰਮੈਂਟ ਨੂੰ ਅਤੇ ਹੋਰ ਅਲੱਗ ਅਲੱਗ ਕੰਟਰੀਜ਼ ਦੀ ਗੌਰਮੈਂਟ ਨੂੰ ਕਿਹਾ ਕਿ ਅਸੀਂ ਨੋਟ ਛਾਪਾਂਗੇ। ਅੱਛਾ, ਇੱਥੋਂ ਹੈਰਾਨ ਨਾ ਹੋ ਹੁਣ, ਭਾਵੇਂ ਕਿ ਆਸਟ੍ਰੇਲੀਆ ਦੇ ਵਿੱਚ ਇੱਦਾਂ ਨਹੀਂ ਹੁੰਦਾ, ਇੰਡੀਆ ਦੇ ਵਿੱਚ ਇੱਦਾਂ ਨਹੀਂ ਹੁੰਦਾ ਕਿ ਅਸੀਂ ਨੋਟ ਬਾਹਰਲੇ ਮੁਲਕਾਂ ਤੋਂ ਜਾਂ ਬਾਹਰਲੀ ਕੰਟਰੀਜ਼ ਤੋਂ ਜਾਂ ਬਾਹਰਲੇ ਕੰਪਨੀਜ਼ ਤੋਂ, ਦੇਸ਼ ਦੀਆਂ ਕੰਪਨੀਆਂ, ਨਿੱਜੀ ਕੰਪਨੀਆਂ ਤੋਂ ਛਪਵਾਉਂਦੇ ਹੋਈਏ। ਇਹ ਸ਼ਾਇਦ ਇਹਨਾਂ ਮੁਲਕਾਂ 'ਚ ਨਹੀਂ ਹੁੰਦਾ ਪਰ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਹ ਚੱਲਣ ਹੈਗਾ। US ਦੇ ਜਿਹੜੇ ਡਾਲਰ ਹੈਗੇ ਨੇ ਉਹ ਵੀ ਇੱਕ ਕੈਨੇਡੀਅਨ ਬੈਂਕ ਨੋਟ ਕੰਪਨੀ ਹੈਗੀ ਹੈ, ਕਰੇਨ ਕਰੰਸੀ, ਉਹ ਛਾਪਦੀ ਹੈ। ਸੋ ਇਹ ਮੇਨ ਪਲੇਅਰ ਨੇ, ਵੱਡੇ ਪਲੇਅਰਸ ਨੇ ਦੁਨੀਆ ਭਰ ਦੇ ਵਿੱਚ। ਇੰਡੀਆ ਦੇ ਵਿੱਚ ਵੀ, ਇੰਡੀਆ ਦੇ ਕੰਟੈਕਸਟ ਦੇ ਵਿੱਚ ਵੀ, ਇੰਡੀਆ ਨੂੰ ਚਾਈਨਾ ਨੇ ਆਫਰ ਕੀਤਾ ਸੀ, ਪਰ ਮੈਂ ਦੱਸ ਦਿੰਦਾ ਕਿ ਭਾਰਤ ਸਰਕਾਰ ਵੀ ਇਸ ਘਾਟੇ 'ਚੋਂ ਚੱਲਦੀ ਸੀ, ਜਿਹੜੇ ਘਾਟੇ ਦੀ ਅਸੀਂ ਗੱਲ ਸ਼ੁਰੂਆਤ ਦੇ ਵਿੱਚ ਆਸਟ੍ਰੇਲੀਆ ਦੇ ਨਾਲ ਸ਼ੁਰੂ ਕੀਤੀ ਹੈ, ਜਿਹੜੀ ਰੈਫਰੈਂਸ ਮੈਂ ਤੁਹਾਨੂੰ ਦੇ ਰਿਹਾ ਸੀਗਾ ਕਿ ਆਸਟ੍ਰੇਲੀਆ ਦੇ ਵਿੱਚ ਇੰਟਰਸਟ ਰੇਟ ਲਗਾਤਾਰ ਘੱਟ ਰਹੇ ਨੇ, ਇੰਡੀਆ ਦੇ ਵਿੱਚ ਵੀ ਇਨਫਲੇਸ਼ਨ ਯਾਨੀ ਕਿ ਮਹਿੰਗਾਈ ਵੱਧ ਰਹੀ ਸੀ, ਇੰਟਰਸਟ ਰੇਟ ਘੱਟ ਰਹੇ ਸੀਗੇ। ਸੋ ਭਾਰਤ ਸਰਕਾਰ ਨੇ ਕਿਹਾ RBI ਨੂੰ ਕਿ ਤੁਸੀਂ ਸਾਨੂੰ 1,76,051 ਕਰੋੜ ਰੁਪਏ ਦਿਓ, ਯਾਨੀ ਕਿ ਨਵੀਂ ਕਰੰਸੀ ਛਾਪੋ ਜਿਵੇਂ ਮਰਜ਼ੀ ਕਰੋ ਪਰ ਸਾਨੂੰ ਇਹ ਪੈਸਾ ਦਿਓ। ਸੋ ਇਹ ਪੈਸਾ ਇੰਨਾ ਆਸਾਨ ਨਹੀਂ ਸੀਗਾ RBI ਦੇ ਲਈ। RBI ਨੂੰ ਪਹਿਲਾਂ ਤਾਂ ਮੀਡੀਆ ਦੇ ਵਿੱਚ ਬੜੀ ਕਿਰਕਿਰੀ ਹੋਈ ਸੀ ਕਿ ਇੰਡੀਅਨ ਗੌਰਮੈਂਟ ਨੂੰ ਕੀ ਲੋੜ ਪਈ ਸੀ। ਹੁਣ ਤੱਕ ਚਾਹੇ ਇੰਡੀਆ ਦੇ ਵਿੱਚ ਵੱਡੀਆਂ ਵੱਡੀਆਂ ਜੰਗਾਂ ਵੀ ਲੱਗੀਆਂ ਹੋਣ, ਚਾਹੇ ਚੀਨ ਦੇ ਨਾਲ 60ਵਿਆਂ ਦੇ ਦਹਾਕੇ 'ਚ, ਚਾਹੇ ਪਾਕਿਸਤਾਨ ਦੇ ਨਾਲ ਜੰਗ ਲੱਗੀ ਹੋਵੇ, ਆਰਥਿਕ ਹਾਲਾਤ ਬਹੁਤ ਮਾੜੇ ਗਏ ਨੇ ਹਿੰਦੁਸਤਾਨ ਦੇ। ਇਨਫਲੇਸ਼ਨ ਜਦੋਂ ਦੁਨੀਆ ਭਰ ਦੇ ਵਿੱਚ ਫੈਲੀ ਹੋਈ ਸੀ ਉਦੋਂ ਵੀ ਭਾਰਤ ਦੀ ਆਰਥਿਕਤਾ ਬਚੀ ਰਹਿ ਗਈ ਸੀਗੀ, ਉਨਾ ਮਾੜਾ ਹਾਲਾਤ ਨਹੀਂ ਸੀ ਆਏ ਕਿ ਸਰਕਾਰ ਨੂੰ ਲੱਖਾਂ ਕਰੋੜ ਰੁਪਏ ਜਿਹੜੇ ਨੇ RBI ਤੋਂ ਮੰਗਣੇ ਪਏ ਹੁਣ। ਪਰ ਇਹ ਮੰਗਣੇ ਪਏ ਸਾਲ 2018-19 ਵਿੱਤੀ ਵਰ੍ਹੇ ਦੇ ਵਿੱਚ ਜਿਹੜੇ ਖਰਚੇ ਸੀਗੇ 52,637 ਕਰੋੜ ਤੋਂ ਪਾਰ ਚਲੇ ਗਏ ਸੀਗੇ। ਸੋ ਇਕਨੋਮਿਕ ਕੈਪੀਟਲ ਫਰੇਮਵਰਕ ਹੁੰਦਾ ਜਿਹਦੇ ਤਹਿਤ ਕੋਈ ਸਰਕਾਰ, ਇੰਡੀਆ ਦੀ ਸਰਕਾਰ, ਕੋਈ ਸਰਕਾਰ ਨਹੀਂ, ਹਿੰਦੁਸਤਾਨ ਦੀ ਸਰਕਾਰ ਇਹ ECF ਮਾਡਲ ਅਪਣਾਉਂਦੀ ਹੈ, ਇਕਨੋਮਿਕ ਕੈਪੀਟਲ ਫਰੇਮਵਰਕ, ਜਿਹਦੇ ਤਹਿਤ ਉਹ ਤੈਅ ਕਰਦੇ ਨੇ ਕਿ ਸੈਂਟਰਲ ਬੈਂਕ ਤੋਂ ਪੈਸਾ ਮੰਗਣਾ, ਕਦੋਂ ਮੰਗਣਾ, ਕਿੰਨਾ ਮੰਗਣਾ, ਮੰਗਣਾ ਜਾਂ ਨਹੀਂ ਮੰਗਣਾ। ਉਹ ਤੋਂ ਬਾਅਦ RBI ਅਨਾਊਂਸ ਕਰਦੀ ਹੁੰਦੀ ਹੈ ਕਿ ਉਹ ਪੈਸਾ ਦੇ ਸਕਦੀ ਹੈ, ਨਹੀਂ ਦੇ ਸਕਦੀ, ਸਰਕਾਰ ਕੋਲ ਕਿੰਨਾ ਪੈਸਾ ਸਰਪਲਸ ਪਿਆ, ਕਿੰਨੀਆਂ ਦੇਣਦਾਰੀਆਂ ਪਈਆਂ, ਕਿੰਨੇ ਖਰਚੇ ਪਏ ਨੇ। ਹਾਲਾਂਕਿ ਇਸ ਫਾਈਨੈਂਸ਼ੀਅਲ ਈਅਰ ਦੇ ਵਿੱਚ RBI ਨੇ ਅਕਸੈਪਟ ਕਰ ਲਿਆ। ਖੈਰ, ਹਿੰਦੁਸਤਾਨ ਦੇ ਵਿੱਚ ਆਰਥਿਕ ਸੰਕਟ ਗਹਿਰਾਇਆ ਹੋਇਆ, ਪੰਜਾਬ ਦੇ ਵਿੱਚ ਹੋਰ ਵੀ ਜ਼ਿਆਦਾ ਗਹਿਰਾਇਆ ਹੋਇਆ। ਪਿਛਲੇ ਕੁਝ ਦਿਨਾਂ ਤੋਂ ਅਸੀਂ ਖਬਰਾਂ ਦੱਸ ਰਹੇ ਹਾਂ ਬਾਰ ਬਾਰ ਕਿ ਪੰਜਾਬ ਦੇ ਵਿੱਚ ਲਗਾਤਾਰ 1,000 ਕਰੋੜ ਰੁਪਏ ਜਿਹੜੇ ਨੇ ਦੇਣਦਾਰੀਆਂ ਪੰਜਾਬ ਸਰਕਾਰ ਦੀਆਂ ਪਈਆਂ ਨੇ, ਚਾਹੇ ਉਹ ਬਿਜਲੀ ਮਹਿਕਮੇ ਵੱਲ ਨੇ, ਚਾਹੇ ਜਲ ਮਹਿਕਮੇ ਵੱਲ ਨੇ, ਚਾਹੇ ਕਿ ਲੋਕਾਂ ਦੇ ਵੱਲ ਦੇਣਦਾਰੀਆਂ ਨੇ, ਜਿਹੜੇ ਪੰਜਾਬ ਸਰਕਾਰ ਦੇ ਇੰਪਲੋਇਜ਼ ਨੇ ਜਿਨ੍ਹਾਂ ਦੀਆਂ ਤਨਖਾਹਾਂ ਰੁਕੀਆਂ ਪਈਆਂ, ਪੈਨਸ਼ਨਰਸ ਨੇ ਜਿਨ੍ਹਾਂ ਦੀਆਂ ਪੈਨਸ਼ਨਸ ਰੁਕੀਆਂ ਪਈਆਂ। ਪੰਜਾਬ ਸਰਕਾਰ ਅੱਜ ਜਦੋਂ ਮੈਂ ਇਹ ਪ੍ਰੋਗਰਾਮ ਪੇਸ਼ ਕਰ ਰਿਹਾ, ਵਿੱਤ ਮੰਤਰੀ ਜਿਹੜੇ ਪੰਜਾਬ ਦੇ ਹੈਗੇ ਨੇ ਮਨਪ੍ਰੀਤ ਬਾਦਲ, ਉਹ ਭਾਰਤ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਅਲੱਗ ਅਲੱਗ ਥਾਵਾਂ ਦੇ ਉੱਤੇ ਗੱਲਬਾਤ ਵੀ ਕਰ ਰਹੇ ਨੇ। ਨਿਰਮਲਾ ਸੀਤਾਰਮਨ ਨੂੰ ਵੀ ਉਹ ਮਿਲਣਗੇ, ਅਮਿਤ ਸ਼ਾਹ ਨੂੰ ਵੀ ਮਿਲਣਗੇ ਅਤੇ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਰੱਖਣਗੇ ਕਿ ਘੱਟੋ ਘੱਟ ਸਾਡਾ ਪੈਸਾ ਸਾਨੂੰ ਦਿੱਤਾ ਜਾਵੇ। ਸਾਡਾ ਪੈਸਾ ਤੋਂ ਮਤਲਬ ਜਦੋਂ ਤੋਂ ਇੰਡੀਆ ਦੇ ਵਿੱਚ GST ਰਿਫੋਰਮ ਲਾਗੂ ਕੀਤੇ ਗਏ ਨੇ,
ਜਿਹੜਾ ਗੁੱਡਸ ਸਰਵਿਸ ਟੈਕਸ ਲਾਗੂ ਕੀਤਾ ਗਿਆ ਉਹਦੇ 'ਚ ਤੁਹਾਨੂੰ ਪਤਾ ਹੀ ਹੈ ਕਿ ਹਿੰਦੁਸਤਾਨ ਦੇ ਵਿੱਚ ਟੈਕਸ ਦੋ ਤਰੀਕਿਆਂ ਦੇ ਨਾਲ ਵਸੂਲ ਕੀਤਾ ਜਾਂਦਾ। ਮੰਨ ਲਓ ਕਿਸੇ ਸਮਾਨ ਦੀ ਕੀਮਤ 10 ਰੁਪਏ ਹੈ ਅਤੇ ਉਹਦੇ 'ਤੇ ਜਿਹੜਾ ਲੱਗਦਾ GST ਹੈ ਉਹ ਮਿਲਾ ਕੇ 11 ਰੁਪਏ ਬਣ ਜਾਂਦੀ ਹੈ ਉਹ ਸਮਾਨ ਦੀ ਕੀਮਤ। ਹੁਣ ਉਹ 11 ਰੁਪਏ ਦੇ ਵਿੱਚੋਂ ਉਹ ਸਮਾਨ ਦੇ ਅਕੋਰਡਿੰਗਲੀ, ਕਿਉਂਕਿ ਇੰਡੀਆ ਦੇ ਵਿੱਚ ਪ੍ਰੋਡਕਟ ਡਿਫਾਈਨ ਕੀਤੇ ਗਏ ਨੇ, 11 ਰੁਪਏ ਦੇ ਵਿੱਚੋਂ ਜਿਹੜਾ 1 ਰੁਪਇਆ ਜਿਹੜਾ GST ਹੈ ਉਹ GST ਦੇ ਵਿੱਚੋਂ 50 ਪੈਸੇ ਕੇਂਦਰ ਸਰਕਾਰ ਦੇ ਨੇ ਅਤੇ 50 ਪੈਸੇ ਸੂਬਾ ਸਰਕਾਰ ਦੇ ਹੋਣਗੇ। ਸੋ GST ਹਾਲਾਂਕਿ ਕੇਂਦਰੀ ਪੂਲ ਦੇ ਵਿੱਚ ਸਾਰਾ ਪੈਸਾ ਜਾ ਰਿਹਾ, ਪਰ ਉਹ 'ਚ ਅਲੱਗ ਅਲੱਗ ਸਟੇਟਸ ਦੇ ਆਪਣੇ ਆਪਣੇ ਪੈਸੇ ਵੀ ਨਹੀਂ, ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਨਹੀਂ ਹੈਗੇ, ਸਾਰੇ ਪ੍ਰੋਡਕਟਸ ਦੇ ਉੱਤੇ ਨਹੀਂ ਹੈਗੇ, ਪ੍ਰੋਡਕਟ ਡਿਫਾਈਂਡ ਹੈ। ਉਹ ਵੀ ਇੱਕ ਲੰਬੀ ਰਿਪੋਰਟ ਆ, ਉਹ ਵੀ ਫਿਰ ਕਿਸੇ ਦਿਨ ਆਪਾਂ ਕੋਸ਼ਿਸ਼ ਕਰਾਂਗੇ। ਹੁਣ ਪੰਜਾਬ ਦਾ ਜਿਹੜਾ ਪੈਸਾ ਹੈਗਾ ਉਹ ਜਦੋਂ GST ਦੇ ਵਿੱਚ ਕੱਟ ਕੱਟ ਕੇ ਕੇਂਦਰੀ ਪੂਲ ਦੇ ਵਿੱਚ ਜਮ੍ਹਾਂ ਹੋ ਰਿਹਾ ਸੀਗਾ, ਉਹ ਹੁਣ ਪੰਜਾਬ ਦੇ ਵਿੱਤ ਮੰਤਰੀ ਕਹਿ ਰਹੇ ਨੇ ਕਿ ਸਾਡਾ ਪੈਸਾ ਸਾਨੂੰ ਵਾਪਸ ਦਿਓ। 4100 ਕਰੋੜ ਰੁਪਇਆ ਪੰਜਾਬ ਦਾ ਬਕਾਇਆ ਪਿਆ GST ਦੇ ਵਿੱਚ, ਪਰ ਇਹ ਕਾਫੀ ਨਹੀਂ ਹੈਗਾ। ਇਹ ਤੁਸੀਂ ਇਹ ਸਮਝ ਲਓ ਕਿ ਸਮੁੰਦਰ ਦੇ ਵਿੱਚ ਇੱਕ ਬਾਲਟੀ ਦੇ ਬਰਾਬਰ ਹੈ। ਸੋ ਪੰਜਾਬ ਦੇ ਵੱਲ ਦੇਣਦਾਰੀਆਂ ਕਿਤੇ ਜ਼ਿਆਦਾ ਨੇ, ਪੰਜਾਬ ਨੇ ਪੈਸੇ ਜਿਹੜੇ ਖਰਚੇ ਪੰਜਾਬ ਦੇ ਉੱਤੇ ਕਰਜ਼ੇ ਚੜੇ ਹੋਏ ਨੇ ਉਹ ਕਿਤੇ ਜ਼ਿਆਦਾ ਨੇ। 4100 ਕਰੋੜ ਰੁਪਏ ਨਾਲ ਹੱਲ ਤਾਂ ਕੁਛ ਨਹੀਂ ਹੋਊਗਾ, ਪਰ ਹਾਂ ਇੰਨਾ ਜ਼ਰੂਰ ਹੈ ਕਿ ਜਿਹੜਾ ਆਰਥਿਕ ਸੰਕਟ ਡੂੰਘਾ ਹੁੰਦਾ ਜਾ ਰਿਹਾ ਸੂਬੇ ਦੇ ਵਿੱਚ, ਉਹਨੂੰ ਉਹਦੇ ਤੋਂ ਉੱਭਰਨ ਨੂੰ ਥੋੜ੍ਹੀ ਜਿਹੀ ਮਦਦ ਮਿਲੂ। ਹੁਣ ਨਵਾਂ ਸਾਲ ਚੜ੍ਹਨਾ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਹੋਈਆਂ, ਤਨਖਾਹਾਂ ਰੁਕੀਆਂ ਪਈਆਂ ਨੇ, ਪੈਨਸ਼ਨਾਂ ਰੁਕੀਆਂ ਪਈਆਂ ਨੇ। ਸੋ ਸਰਕਾਰ ਨੂੰ ਇਹ ਹੈ ਕਿ ਘੱਟੋ ਘੱਟ 4100 ਕਰੋੜ ਮਿਲੇ ਅਤੇ ਉਹਦੇ ਨਾਲ ਜਿਹੜੀ ਹੈ ਸੂਬੇ ਦੇ ਘੱਟੋ ਘੱਟ ਜਿਹੜੇ ਇੰਪਲੋਇਜ਼ ਨੇ, ਜਿਹੜੇ ਪੰਜਾਬ ਸਰਕਾਰ ਦੇ ਇੰਪਲੋਇਜ਼ ਨੇ, ਉਹਨਾਂ ਦਾ ਪੈਸਾ ਮਿਲ ਸਕੇ, ਉਹਨਾਂ ਨੂੰ ਵਾਪਸ ਮਿਲ ਸਕੇ, ਉਹਨਾਂ ਦੇ ਕੰਮ ਦਾ ਉਹਨਾਂ ਨੂੰ ਇਵਜ਼ ਮਿਲ ਸਕੇ। ਬਹੁਤ ਸਾਰੇ ਅਲੱਗ ਅਲੱਗ ਅਦਾਰਿਆਂ ਦੇ ਵਿੱਚ ਪੈਸੇ ਹਾਲੇ ਤੱਕ ਨਹੀਂ ਮਿਲੇ, ਪੈਨਸ਼ਨ ਦੇ ਨਹੀਂ ਮਿਲੇ ਹੈਗੇ। ਹਾਲਾਂਕਿ ਇਹ ਗੱਲ ਨਹੀਂ ਹੈਗੀ ਕਿ ਕੇਂਦਰ ਸਰਕਾਰ ਇਹ ਪੈਸਾ ਨਹੀਂ ਦਊਗੀ, ਕੇਂਦਰ ਸਰਕਾਰ ਨੇ ਕਿਹਾ ਕਿ ਉਹ ਜਿਹੜਾ GST ਰਿਫੋਰਮ ਹੈ, GST ਕੌਂਸਟੀਟਿਊਸ਼ਨ ਹੈ, ਉਹਦੇ ਤਹਿਤ ਇੱਕ ਟਾਈਮ ਲਿਮਿਟ ਹੁੰਦੀ ਹੈ ਕਿ ਅਸੀਂ ਕਿਸੇ ਸਟੇਟ ਦਾ ਪੈਸਾ ਰੱਖਣਾ ਹੁੰਦਾ, ਉਹਨੂੰ ਵਰਤਣਾ ਹੁੰਦਾ, ਅਤੇ ਉਹ ਤੋਂ ਬਾਅਦ ਅਸੀਂ ਦੇ ਸਕਦੇ ਹਾਂ। ਹਾਂ, ਜੇ ਉਹ ਤੋਂ ਬਾਅਦ ਵੀ ਨਹੀਂ ਦਿੰਦੇ ਹੈਗੇ ਤਾਂ ਪੰਜਾਬ ਸਰਕਾਰ ਕੋਲ ਇੱਕ ਵਿਕਲਪ, ਇੱਕ ਆਪਸ਼ਨ ਇਹ ਰਹਿ ਜੂਗੀ ਕਿ ਉਹ ਸੁਪਰੀਮ ਕੋਰਟ ਦੇ ਵਿੱਚ ਚਲੇ ਜਾਏ। ਸੋ ਜੇ ਸਰਕਾਰ ਦੇ ਪੈਸੇ ਦੀ ਗੱਲ ਕਰੀਏ ਤਾਂ ਸਰਕਾਰ ਦੇ ਕੋਲ ਪੈਨਸ਼ਨ ਦੀ ਮੈਂ ਗੱਲ ਕਰ ਰਿਹਾ ਸੀ, 143 ਕਰੋੜ ਰੁਪਏ ਦੀਆਂ ਤਾਂ ਪੈਨਸ਼ਨਾਂ ਹੀ ਪਈਆਂ ਨੇ। ਸੋ 19 ਲੱਖ ਪੈਨਸ਼ਨਰ ਹੈਗੇ, 19,80,000 ਸਮਥਿੰਗ ਪੰਜਾਬ ਦੇ ਵਿੱਚ ਪੈਨਸ਼ਨਰ ਨੇ, ਅਲੱਗ ਅਲੱਗ ਤਰ੍ਹਾਂ ਦੇ। ਜਿਹੜੇ ਸਟੇਟ ਇੰਪਲੋਇਜ਼ ਨੇ ਉਹਨਾਂ ਦੀ ਮੈਂ ਸਿਰਫ ਗੱਲ ਨਹੀਂ ਕਰ ਰਿਹਾ ਹੈਗਾ, ਇਹ ਉਹ ਪੈਨਸ਼ਨਰ ਨੇ ਜਿਨ੍ਹਾਂ 'ਚ ਜਿਵੇਂ ਬੁਢਾਪਾ ਪੈਨਸ਼ਨ ਜਿਨ੍ਹਾਂ ਨੂੰ ਮਿਲਦੀ ਹੈ, 12,81,000 ਬੁਢਾਪਾ ਪੈਨਸ਼ਨ ਲੈਂਦੇ ਨੇ ਲੋਕ, 3,47,000 ਵਿਧਵਾ ਪੈਨਸ਼ਨ ਲੈਂਦੀਆਂ ਨੇ ਮਹਿਲਾਵਾਂ, 1,55,000 ਅਪਾਹਜ ਪੈਨਸ਼ਨ ਲੈਂਦੇ ਨੇ, 1,23,000 ਨਿਰਭਰ ਪੈਨਸ਼ਨ ਜਿਹੜੀ ਹੁੰਦੀ ਹੈ, ਜਿਵੇਂ ਅਲੱਗ ਅਲੱਗ ਬੇਰੁਜ਼ਗਾਰੀ ਭੱਤੇ ਵਗੈਰਾ, ਉਹ ਸਾਰਾ ਕੁਝ ਰਲਾ ਰਲੂ ਕੇ ਪਿਛਲੇ 3 ਮਹੀਨਿਆਂ ਦਾ 430 ਕਰੋੜ ਰੁਪਇਆ ਪੰਜਾਬ ਸਰਕਾਰ ਵੱਲ ਪਿਆ। ਸੋ ਇਹ ਜਿਹੜੀ ਸਥਿਤੀ ਉੱਥੇ ਦੇਖਣ ਨੂੰ ਮਿਲ ਰਹੀ ਹੈ, ਸੂਬੇ ਦੀ ਜਿਹੜੀ ਵਿੱਤੀ ਸਥਿਤੀ ਹੈ ਉਹਨੂੰ ਠੀਕ ਕਰਨ ਦੇ ਲਈ ਜਿਹੜਾ ਸੂਬਾ ਸਰਕਾਰ ਵੱਲੋਂ ਜਿਹੜਾ ਕਰਮਚਾਰੀਆਂ ਨੂੰ ਪਹਿਲਾਂ, ਸਭ ਤੋਂ ਪਹਿਲਾਂ ਵੇਤਨ ਦੇਣੇ ਜ਼ਰੂਰੀ ਨੇ, ਕਰਮਚਾਰੀਆਂ ਨੂੰ ਵੇਤਨ ਤੱਕ ਦੇਣ ਦੇ ਲਈ ਖਜ਼ਾਨੇ ਦੇ ਵਿੱਚ ਪੈਸਾ ਨਹੀਂ ਹੈਗਾ। ਦੂਸਰੇ ਪਾਸੇ ਇੱਕ ਦਿਨ ਇਹ ਵੀ ਖਬਰ ਆ ਰਹੀ ਸੀਗੀ ਕਿ ਵਿਧਾਇਕਾਂ ਨੂੰ ਜਿਹੜੇ ਟੈਕਸ ਮਿਲਦੇ ਨੇ ਉਹ 'ਚ ਛੋਟ ਦੇ ਦੇਣੀ ਆ ਸਰਕਾਰ ਨੇ, ਬਲਕਿ ਦੇ ਦਿੱਤੀ ਹੈ ਉਹਦੇ ਨਾਲ। ਅੱਛਾ, ਜਿੰਨੇ ਵੀ ਪੰਜਾਬ ਦੇ ਵਿੱਚ ਵਿਧਾਇਕ ਹੈਗੇ ਨੇ, ਜਿੰਨੇ MLAs ਹੈਗੇ ਨੇ, ਉਹਨਾਂ ਨੂੰ ਜਿਹੜਾ ਇਨਕਮ, ਉਹਨਾਂ ਦੀ ਜਿਹੜੀ ਆਮਦਨੀ ਹੁੰਦੀ ਹੈ, ਸਿਰਫ ਆਮਦਨੀ ਜਿਹੜੀ ਉਹਨਾਂ ਨੂੰ MLA ਦੀ ਜਿਹੜੀ ਸੈਲਰੀ ਮਿਲਦੀ ਹੈ ਉਹਦੀ ਗੱਲ ਮੈਂ ਕਰ ਰਿਹਾ, ਬਾਕੀ ਹੋਰ ਸੱਜੇ ਖੱਬੇ ਵਾਲੀ ਨਹੀਂ ਗੱਲ ਕਰ ਰਿਹਾ ਹੈਗਾ। ਸੋ MLA ਦੀ ਸੈਲਰੀ ਦੇ ਉੱਤੇ ਜਿਹੜਾ ਉਹਨੇ ਟੈਕਸ ਦੇਣਾ ਹੁੰਦਾ ਉਹ ਹੁਣ ਨਹੀਂ ਦੇਣਗੇ। ਉਹ ਆਈਡੀਆ ਲਗਾਓ ਕਿ 117 ਵਿਧਾਇਕ ਨੇ ਲਗਭਗ 10 ਕਰੋੜ ਰੁਪਇਆ ਉਹਨਾਂ ਦੇ ਟੈਕਸ ਦਾ ਬੰਦ ਹੈ ਜਿਹੜਾ ਕਿ ਹੁਣ ਨਹੀਂ ਜਾਊਗਾ ਉਹਦੇ ਖਿਲਾਫ਼। ਹਾਲਾਂਕਿ ਇੱਕ ਵੱਖਰੀ ਪਟੀਸ਼ਨ ਪਈ ਹੋਈ ਹੈ, ਉਹ ਇਹ ਕਹਿ ਰਹੇ ਨੇ ਕਿ ਇੱਕ ਪਾਸੇ ਤੁਸੀਂ ਪੰਜਾਬ ਦੇ ਵਿੱਚ ਕਹਿ ਰਹੇ ਹੋ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਚੱਲ ਰਹੇ ਨੇ, ਦੂਸਰੇ ਪਾਸੇ ਤੁਸੀਂ MLAs ਟੈਕਸ ਨਹੀਂ ਦੇਣਗੇ, ਇਹ ਕਿੱਧਰ ਦੀ ਗੱਲ ਹੋਈ ਹੈ ਨਾ। ਸੋ ਇੱਕ ਆਮ ਆਦਮੀ ਨੂੰ ਆਪਣੀ ਜੇਬ 'ਚੋਂ ਟੈਕਸ ਦੇਣਾ ਪੈ ਰਿਹਾ ਅਤੇ ਵਿਧਾਇਕ ਨੂੰ ਛੂਟ ਮਿਲ ਰਹੀ ਹੈ। ਸੋ ਖੈਰ, ਇਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਜੀ, ਪਰ ਉਮੀਦ ਕਰਦੇ ਹਾਂ ਕਿ ਇੱਕ ਮੁੱਦਾ ਇੱਕ ਰਿਪੋਰਟ ਦੇ ਵਿੱਚ ਅੱਜ ਮੈਂ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਸਮਝਾਉਣ ਦੀਆਂ ਕੋਸ਼ਿਸ਼ ਕੀਤੀਆਂ ਹੋਣਗੀਆਂ। ਹਾਲਾਂਕਿ ਇਹ ਟੌਪਿਕ ਬਹੁਤ ਬਰੋਡ ਹੈ, ਇਕਨੋਮੀ ਦੇ ਉੱਤੇ ਜਿੰਨੀ ਗੱਲ ਕੀਤੀ ਜਾਵੇ ਉਹਦੀਆਂ ਸਬ ਬ੍ਰਾਂਚਿਸ ਬਹੁਤ ਨਿਕਲੀਆਂ ਪੈਂਦੀਆਂ ਨੇ। ਜਿਵੇਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਦੇਖਿਆ, ਕਈ ਐਸੇ ਮੁੱਦੇ ਨੇ ਜਿਨ੍ਹਾਂ 'ਤੇ ਮੈਨੂੰ ਲੱਗਦਾ ਕਿ ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਜਾਣਕਾਰੀਆਂ ਦੇਵਾਂਗੇ। ਪਰ ਨੋਟ ਕਿਵੇਂ ਛੱਕਦੇ ਨੇ, ਛਪਦੇ ਨੇ, ਅਤੇ ਖਾਸ ਤੌਰ 'ਤੇ ਕਿਸੇ ਮੁਲਕ ਦੀ ਜਿਹੜੀ ਗੰਭੀਰ ਹੁੰਦੇ ਜਾਂਦੇ ਆਰਥਿਕ ਸੰਕਟ ਨੇ, ਉਸ ਤੋਂ ਉਹ ਕਿਵੇਂ ਉੱਭਰ ਪਾਉਂਦੇ ਨੇ, ਕੁਆਂਟੀਟਿਵ ਈਜ਼ਿੰਗ ਬਾਰੇ ਤੁਸੀਂ ਸਮਝਿਆ, ਅਤੇ ਭਾਰਤ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਛਪਦੇ ਨੋਟਾਂ ਬਾਰੇ ਸਮਝਿਆ। ਬਹਰਹਾਲ ਮੈਨੂੰ, ਯਾਨੀ ਕਿ ਗੌਤਮ ਕਪਿਲ ਨੂੰ, ਇਸ
ਇੱਕ ਮੁੱਦਾ ਇੱਕ ਰਿਪੋਰਟ ਦੇ ਵਿੱਚ ਦਿਓ ਜੀ ਜਾਂ ਤਾਂ, ਅਤੇ ਜੇ ਇਸ ਪ੍ਰੋਗਰਾਮ ਦਾ ਰਿਪੀਟ ਬ੍ਰੌਡਕਾਸਟ ਤੁਸੀਂ ਕਿਸੇ ਦਿਨ ਸੁਣ ਰਹੇ ਹੋਏ ਤਾਂ ਮਾਫ਼ੀ ਦੇ ਦਿਓ, ਉਹ ਮੰਗਲਵਾਰ ਦਾ ਦਿਨ ਜਿਹੜਾ ਮੈਂ ਦੁਹਰਾ ਰਿਹਾ ਸੀਗਾ ਉਸ ਦੇ ਨਾਲ ਕੋਈ ਜ਼ਿਆਦਾ ਫਰਕ ਤਾਂ ਨਹੀਂ ਪਏਗਾ, ਕਿਉਂਕਿ ਕਿਸੇ ਵੀ ਮੁਲਕ ਦੀ ਆਰਥਿਕਤਾ ਰਾਤੋ ਰਾਤ ਦੇ ਵਿੱਚ ਵਿਗੜ ਨਹੀਂ ਜਾਂਦੀ, ਰਾਤੋ ਰਾਤ ਦੇ ਵਿੱਚ ਠੀਕ ਨਹੀਂ ਹੋ ਜਾਂਦੀ ਹੈਗੀ, ਸੋ ਇਹ ਰਿਪੋਰਟ ਸਟਿਲ ਰੈਲੇਵੈਂਟ ਹੋਏਗੀ। ਕਿਵੇਂ ਲੱਗੀ? sydney@hanji.com.au 'ਤੇ ਆਪਣੀ ਫੀਡਬੈਕ ਜ਼ਰੂਰ ਦੇ ਦਿਓ ਜੀ। ਧੰਨਵਾਦ।